चार ही अरक साहब कौन वो तो चार ही अरक भाई तू देख जिन्ना समान इन्हें पान दे विच पवा ले उस्ताद जी वो मुंडा मेनू ए करके चुकोंदा पान अस्सलाम वालेकुम नाज़रीन, प्रोग्राम में खुश आमदीद। टी टाइम देख रहे हैं आप, मेरे साथ फैसल फरीद और इमली और खट्टा। नाज़रीन आज यहाँ पे दो जवाज़े मुश्किन नहीं है। कौन जवाज़े मुश्किन? दो जवाज़े मुश्किन यहाँ पे नहीं है। गुलबुद्दो बादल में गए हुए हैं वो, फ़िरोज़ो शाख में भी उन्होंने वापसी पे आना था, तो वो जरा काम गए हुए हैं इसलिए हुण थले ना कह दरां जी उन्होंने बाहर को कर दिता। वो बाहर कितने काम गए ने, ठीक है जी, तो आ जाएंगे। तो लो जी सिगरट छड्डन दे नाल जिहड़ा मेरी आवाज बिल्कुल उंजी आ पहले वर्गी सोच नहीं सकता। बड़ा घट फर्क पिया बई। मैं कहना बई जो तो मैं सिगरट पीना सा ना ते मेरे को उतले सुर नहीं सी लगते। अच्छा, ते मैनू 5-7 दिन हो गए मैं सिगरट छड्डे ने, ते हुण ओए हुण भी नहीं लगते। क्या होता है? अच्छा तुसी एदा मतलब एदा बैठे है, पहली गल इवें दसो मैनू भी तुहाडी बणदी क्यों नहीं सा सवेर तो रात तक इत कुत्ते दा वैर आ वजह? सब तो पहले तो सारी तुहाडी बड़ी मेहरबानी कि तुसी मैनू इट किया। ओए मैं तेनू अच्छा उन्हें इट कोलो मान ली है, इट भौंक दी नहीं तेनू गारे वाली इट गया। इस गल तो मेरी दिल मर की वजह की है? लो जी नाज़रीन गल है कि पूरे दफ्तर जिन्हें दोवे नहीं बनती सारी देर जुगो कैसा तू फिटे मूह इदा वो कैसा तू फिटे मूह इदा वो मरे आ चुकला यही इन्हों के स्यापे ने अज भाजे ने इन्हों का फैसला कराओ ये मैंने इन्हों की लड़ाई की अगे तो आवाज ना आए इन्हों का जो रौला मकाओ इन्हों एक दूजे को तकलीफ की आ कहना जी कि काम मतलब एक मैं काम कर रहा वा मैंने को तेज कर भी मैं कर नहीं दिया भांडे मैं एक मिसाल मैं धोन लगा तो मैंने कोई सही तरह धोई यार मैंने एक मैं धो रहा चीज़ ये भी गुस्से वाली गल होंगी कि तू धो रहा सही धो रहा सही धोई ए भी चौधर पुणा वो कहना जी मैं इस तो कहना कि भी मतलब भरा वा छोटा दे ये इन्हें आपस है गलबात। मेरे हिसाब नाल ना इमली भाई क्योंकि सीनियर ने दो टाइम आना हों एक चाय टाइम दूसरा खाने टाइम हूं मैं मंजी डाल वा किचन तू कड़ा बीमार वा भी किचन च मंजी डाल किचन बिस्तरा का तू कहना तू आ तू आ पुछ भाजी राज कप पिया तेरे को नहीं चुक होता राज कप सस्सी दा आया बिस्कुट दो दराज चो भी चुकदा जा एक मिनट यार कम से कम उस्ताद दा नहीं यार नहीं नहीं एक मिनट उस्ताद छड्डो इन्हां नूं अज देखण दे जदों उन्होंने कहा सी ना पंचायत च बैठे तू यार गल सुनिया करो भाई फैसल की होया यार मेरी गल सुन असी साडे उह जज ने उह आपी फैसला करके थले लिख देना दोवां चो की दा कसूर आ मैं दसां हां जी की गल आ नहीं उह की गल की हां जी दसो रस्ते च तुरिया आण डिया कौन ए अंदरों उधरों आ किथे घा लगा अपने उथे तुरिया आण डिया रस्ते च दो कप पए आ उथे इदां दे हैवी बंदे चाह पी के उथे रख दिंदे नहीं वी अकल कईआं नूं ओके उह हुण उंदे वेरे कप चुक के लैणा बणदा कि नहीं उहदा बणदा हैं बणदा उह कहिंदा मैं उही कप चुकणा जिहड़ा मैं जित्तिआ वा चाह वाला कप तां चुकदा नहीं उह नहीं यार मैं उहनूं देखिआ वा सारी दिहाड़ी पहले तो मैं नजर नहीं आता कितने है जे मैं नजर आ जाए तो मैं देखता भी काम कर रहा हूं कोई ना कोई उस्ताद जी थोड़ा जो एंट्री होंगी ना थोड़ी थोड़े होंगे इन पता नहीं कोई पखे ला दिता वा आले दुआले थोड़े इंज फिर जब मक्खी नहीं फिर रही होंगी मिठे से थोड़ा काम तो इदा समझता छोटा जा नहीं बनया फिर इतने जो तुम चाह पीने उदो भी पी रहे तुम सिगरट छड़े आ वह भी छड़न फिर डे तो यार मेरा पुत्र आने मेरी खिदमत नहीं करनी तू नहीं करता झाड़ू ला मिसाल मिसाल देने मैं जाके झाड़ू ऐदा लाऊंगा हां ठीक है सारे नाले तेनू पता ओह भी किन्नी जगह ते मार डस्टबिन च सिट दित्ता हुण इस बंदे दा स्टाइल झाड़ू लाउण दा देखो मैं इहनूं कहा मैं कहा यार काका जिद्दी झाड़ू बाहर लगण वाला पिया वा तू जी अंदर बैठा वा झाड़ू ला ला कहिंदा मैं हुणी एक मिनट च नबेड़ के आया उहदे नाल कहिंदा तुसीं वी इहदी झास कीती सी इंज करके बाहर गया वा पहले तां झाड़ू दे तीखे सैट करदे करदे ने मोबाइल दा लाक खोलिया अच्छा मोबाइल दूजे च इधर झाड़ू आ ते आ मोबाइल आ झाड़ू फड़िया मोबाइल दा लाक खोल रहे अच्छा बड़ा झाड़ू फेर रहे
ਭਾਜੀ ਮੈਂ ਨਾਲ ਵੀਡੀਓ ਬਣਾ ਰਿਹਾ ਸੀਗਾ ਵੀਡੀਓ ਕਾਹਤੋਂ ਬਣਾਉਣ ਲੱਗ ਪੈਣਾ ਮੈਂ ਕਿਹਾ ਸੀ ਬਾਰਡਰ ਤੇ ਝਾੜੂ ਲਾਵੇ ਦੁਸ਼ਮਣ ਵੀ ਆਉਣੇ ਸੀ ਉਧਰਲੀ ਸਾਈਡ ਤੂੰ ਝਾੜੂ ਲਾਉਣਾ ਚਲਾ ਵੀਡੀਓ ਤੇ ਕਿਹੜੀ ਝਾੜੂ ਬਣਦਾ ਮੈਨੂੰ ਸਮਝਾਓ ਤੁਸੀਂ ਪਹਿਲਾਂ ਨਹੀਂ ਫਰੀਦ ਖਾਨ ਗੱਲ ਇਹ ਆ ਵੀ ਕੰਮ ਕਰੇ ਤੇ ਵੀਡੀਓ ਕਾਹਤੋਂ ਬਣਾਉਂਦੇ ਆ ਝਾੜੂ ਦੀ ਉਹਨੂੰ ਪੂਰੀ ਗੱਲ ਕਰਨ ਦਿਓ ਉਹ ਬੱਚਾ ਵਾ ਤੇ ਉਹਦੇ ਉੱਤੇ ਚੜ੍ਹਾਈ ਕਰਨ ਡਿਆ ਏ ਸਵੇਰ ਸ਼ਾਮ ਉਹਨੂੰ ਗੱਲ ਪੂਰੀ ਕਰ ਸੁਣ ਲਓ ਲਓ ਜੀ ਫੈਸਲ ਸਾਹਿਬ ਇਹਦਾ ਫੈਸਲਾ ਕਰਨਗੇ 10 ਮਿਲੀ ਕਾਹਤੋਂ ਤੂੰ ਜਦੋਂ ਸਾਹਿਬ ਜੀ ਝਾੜੂ ਲਾਉਂਦਾ ਲਾਉਂਦਾ ਵੀਡੀਓ ਬਣਾ ਰਿਹਾ ਸ਼ੀਸ਼ਾ ਸਾਫ ਕਰਨ ਦਾ ਕਿਹਾ ਵਾ ਐਂ ਸ਼ੀਸ਼ਾ ਟਾਕੀ ਸਾਫ ਕਰਨ ਨਾਲ ਮੋਬਾਈਲ ਤੇ ਲੱਗਾ ਵਾ ਤੁਸੀਂ ਮੈਨੂੰ ਪਹਿਲੇ ਇਹ ਦੱਸੋ ਬੁੱਧੀ ਹੈ ਸ਼ੀਸ਼ੇ ਆਹੀ ਗੱਲ ਵੈ ਚ ਅਕਰਲੀ ਦੇ ਮੂੰਹ ਵਾਲਾ ਗੱਲ ਪੂਰੀ ਹੋਣ ਹੀ ਨਹੀਂ ਦਿੰਦਾ ਅਗਲੇ ਬੋਲਣਾ ਦੀ ਸੁਣ ਲਓ ਪਹਿਲੇ ਚਲੋ ਠੀਕ ਹੈ ਗੱਲ ਤੇ ਪੂਰੀ ਸੁਣ ਲੈ ਜੁੱਤਾ ਕਰਦਾ ਤੇਰੇ ਵਰਗੇ ਰਿਆਲੇ ਨਾ ਗੁੱਡਾ ਲੁੱਟਦੇ ਲੁੱਟਦੇ ਜੜਾ ਵਾਲੇ ਨਿਕਲ ਜਾਂਦੇ ਆ ਕੈਸਾ ਤੇਜ਼ ਬੱਚਾ ਤੂੰ ਜਿਲਟ ਵਾਲੇ ਨਾਲ ਪਤਾਸ਼ ਹੋਈ ਸੀ ਤੇਰੀ ਇੰਨੀ ਤੇਜ਼ੀ ਯਾਰ ਤੇਰੇ ਚ ਤੂੰ ਤਾਂ ਹਰ ਸ਼ਹਿਰ ਚ ਡੰਡੇ ਆ ਫਿਰ ਗਿਆ ਯਾਰ ਤੇਰੇ ਕੈਮੀਕਲ ਆ ਤੂੰ ਕੀ ਗੱਲ ਹੋ ਗਈ ਲੈ ਕੈਮੀਕਲ ਫਿਰ ਗਿਆ ਮਰੇ ਤੂੰ ਕਿਹੜੇ ਆ ਗਏ ਤੇਰੇ ਗੱਲ ਹੀ ਨਹੀਂ ਪੂਰੀ ਸੁਣਦਾ ਤੂੰ ਕੈਸਾ ਬੇਦਵਾ ਮੈਨੂੰ ਤਾਂ ਇਹ ਪਤਾ ਲੱਗਣਾ ਤੂੰ ਦੁਨੀਆ ਦੇ ਪਤਾ ਨਹੀਂ ਕਿੱਦਾਂ ਆ ਗਿਆ ਤੂੰ ਲੈਣ ਕੀ ਆ ਗਿਆ ਦੁਨੀਆ ਦੇ ਛਾਣ ਬੁਰੇ ਵਰਗਾ ਮੂੰਹ ਤੇਰਾ ਤੂੰ ਵੀ ਗੱਲਾਂ ਕਰਣਾ ਤੈਨੂੰ ਤਾਂ ਇਹ ਨਹੀਂ ਹਜਾ ਆਇਆਗਾ ਦਫ਼ਤਰ ਚ ਵੜੀਦਾ ਕਿੱਦਾਂ ਵਾ ਉਹ ਕਿੱਦਾਂ ਵੜੀਦਾ ਵੀ ਟੂ ਪੀਸ ਪਾ ਕੇ ਆਇਆ ਕੰਮ ਕਰਕੇ ਤੁਰਿਆ ਆਉਂਦੇ ਆ ਦਫ਼ਤਰ ਚ ਤੂੰ ਦਫ਼ਤਰ ਆਉਂਦਾ ਕਿ ਘਾਤ ਤੁਰਿਆ ਜਾਣ ਦਾ ਤੂੰ ਮਰੇ ਤੇ ਚੰਗੀ ਗੱਲ ਆ ਬਾਹਰ ਮੈਂ ਪੈਰ ਝਾੜ ਕੇ ਆਨਾ ਵੀ ਬਾਹਰ ਦਾ ਕੋਈ ਮਿੱਟੀ ਮੁੱਟੀ ਤੈਨੂੰ ਕਿਸੇ ਝਾੜ ਰਿਹਾ ਨਹੀਂ ਸਹੀ ਤਰ੍ਹਾਂ ਪੋਣਿਆਂ ਜਿਆ ਤੈਨੂੰ ਝਾੜਿਆ ਵਾ ਤੈਨੂੰ ਲੱਗ ਪਤਾ ਜਾਵੇ ਕਿ ਐਸਾ ਕਲੀਨਰ ਵਰਗਾ ਮੂੰਹ ਹੈ ਨਾ ਬੰਡੇ ਕੋਲ ਭਾਈ ਯਾਰ ਗੱਲ ਸੁਣੋ ਕਮ ਤੋਂ ਕਮ ਉਸਤਾਦ ਦਾ ਨਹੀਂ ਤੁਸੀਂ ਮੇਰੇ ਹੀ ਹਿਆ ਕਰ ਲੋ ਕਿ ਚਲੋ ਮੈਂ ਬੈਠਾ ਹੋਇਆ ਵਾਂ ਠੀਕ ਹੈ ਨਾ ਹਟਦਾ ਹੀ ਨਹੀਂ ਉਸਤਾਦ ਜੀ ਇੱਕ ਮਿੰਟ ਹਰ ਜੋ ਮੇਰੀ ਗੱਲ ਸੁਣੋ ਇਮਲੀ ਸਾਹਿਬ ਤੁਸੀਂ ਵੀ ਤੇ ਤੁਹਾਡਾ ਕੀ ਉਮੈਰ ਸਾਹਿਬ ਤੁਸੀਂ ਵੀ ਸਭ ਤੋਂ ਪਹਿਲੇ ਨੰਬਰ ਤੇ ਉਸਤਾਦ ਜੀ ਤੁਸੀਂ ਮਾਸ਼ਾਅੱਲਾ ਇੱਥੇ ਸਾਰੇ ਇਮਲੀ ਸਾਹਿਬ ਵੀ ਆਰਟਿਸਟ ਨੇ ਉਮੈਰ ਸਾਹਿਬ ਵੀ ਨਹੀਂ ਉਹ ਆਰਟਿਸਟ ਨੇ ਜੀ ਮੈਂ ਤਾਂ ਇੱਥੇ ਤੂੰ ਚੁੱਪ ਕਰ ਜਾ ਤੈਨੂੰ ਮੈਂ ਕਹਿਣ ਨਹੀਂ ਡਿਆ ਮੈਂ ਤੈਨੂੰ ਕਹਿ ਮੇਰੀ ਫੇਵਰ ਚ ਬੋਲ ਸਬਰ ਤੇ ਕਰ ਲੈ ਇੱਕ ਮਿੰਟ ਕੀ ਮੈਂ ਤੈਨੂੰ ਕਹਿ ਮੇਰੀ ਫੇਵਰ ਚ ਇੱਕ ਮਿੰਟ ਯਾਰ ਸਬਰ ਕਰ ਆਪ ਹੀ ਦੇਖ ਲਓ ਤੁਹਾਡੇ ਸਾਹਮਣੇ ਕਿਸੇ ਦੀ ਲੜਾਈ ਆਪਣੇ ਗੱਲ ਪਵਾ ਲੈਣੀ ਫੈਸਲ ਸਾਹ ਜੀ ਇੱਕ ਮਿੰਟ ਡਹਿਰ ਜੋ ਪੈ ਜੋ ਇਹ ਖੈਰ ਏ ਪੈ ਜੋ ਇਹ ਖੈਰ ਏ ਸਾਹ ਜੀ ਕੋਈ ਮਸਲਾ ਨਹੀਂ ਸਾਹ ਜੀ ਚਲੋ ਤੁਸੀਂ ਵੀ ਕਿਹਾ ਜੀ ਪਵਾ ਨਹੀਂ ਪਤਾ ਗੱਲ ਕੀ ਸਾਹ ਜੀ ਸਭ ਤੋਂ ਪਹਿਲੇ ਨੰਬਰ ਦੇ ਆਰਟਿਸਟ ਹੈਗੇ ਨੇ ਠੀਕ ਹੈ ਇਹਨਾਂ ਦਾ ਇਹ ਬਣਦਾ ਹੀ ਨਹੀਂ ਗਾ ਕਿ ਝਾੜੂ ਦੇਣ ਸਫਾਈਆਂ ਕਰਨ ਠੀਕ ਹੈ ਨਾ ਤੁਹਾਡਾ ਰਾਈਟ ਬਣਦਾ ਉਸਤਾਦ ਜੀ ਸਾਡੇ ਲਈ ਖਾਨਸਾਮਾ ਇੱਕ ਲਹਿਦਾ ਰੱਖਿਆ ਹੋਵੇ ਠੀਕ ਹੈ ਮੈਂ ਲਿਆਉਣਾ ਖਾਨਸਾਮਾ ਹੀ ਆ ਆਹੋ ਉਹ ਖਾਨਸਾਮਾ ਇੱਥੇ ਆ ਕੇ ਚੀਮਾ ਹੋ ਜਾਂਦਾ ਕੋਈ ਮੁਗਲ ਹੋ ਜਾਂਦਾ ਮੈਂ ਕੀ ਕਰਾਂ ਮੈਂ ਇਹਦੇ ਚ ਕਿਹੜੀ ਗੱਲ ਹੋਈ ਮੇਰੀ ਕਿੱਥੇ ਨਹੀਂ ਖਾਨਸਾਮਾ ਖਾਨਸਾਮਾ ਤੇ ਇੱਥੇ ਆ ਕੇ ਤੇ ਲੋਕੀ ਚੰਗੇ ਭਲੇ ਵੱਡੇ ਲੋਕਾਂ ਦੇ ਘਰਾਂ ਦੇ ਮਰਚਾਂ ਵੀ ਤੇ ਘੋਟਾ ਲੱਗਦੇ ਯਾਰ ਅਸੀਂ ਸੱਚੀ ਮੁੱਚੀ ਉਸਤਾਦ ਜੀ ਤੁਹਾਡਾ ਦਾਰਾ ਹੀ ਇਦਾਂ ਦਾ ਇੱਥੇ ਆਣ ਕੇ ਬੱਚੇ ਖਰਾਬ ਹੋ ਜਾਂਦੇ ਮੈਂ ਖਰਾਬ ਹੀ ਕਹੂੰਗਾ ਅੱਛਾ ਹੁਣ ਇਹਦਾ ਕੀ ਰੋਲਾ ਸੀ ਇਹਦਾ ਕੋਈ ਰੋਲਾ ਹੀ ਨਹੀਂ ਹੈਗਾ ਉਸਤਾਦ ਜੀ ਮੈਨੂੰ ਇੱਕ ਉਸਤਾਦ ਜੀ ਮੇਰਾ ਰੋਲਾ ਅੱਲਾ ਦੀ ਕਸਮ ਹੈ ਮੇਰਾ ਰੋਲਾ ਉਸਤਾਦ ਜੀ ਮੁਕਾ ਦਿਓ ਉਹ ਜਿਹੜਾ ਪਿਛਲੇ ਸ਼ੋਅ ਦੇ ਵਿੱਚ ਮੈਂ ਫਰੀਦ ਨੂੰ ਨਹੀਂ ਉਹ ਮੈਸੇਜ ਤੇ ਕਿਹਾ ਕਿ ਫਰੀਦ ਸਾਹਿਬ ਮੈਸੇਜ ਤੁਹਾਨੂੰ ਆਏ ਨੇ ਉਹ ਇੱਕ ਮੈਸੇਜ ਦੇ ਵਿੱਚ ਔਰਤ ਕਹਿਣ ਲਈ ਬੰਦੇ ਕਹਿਣ ਨੇ ਤੂੰ ਵਗੈਰਾ ਤੇ ਫਲਾਣਾ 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 ਤਾਂ ਜੀ ਮੈਨੂੰ ਹਨਾ ਧਮਕੀਆਂ ਆਣ ਡਈਆਂ ਨੇ ਦੋ ਤਿੰਨ ਕਰੈਕਟਰਾਂ ਦੀਆਂ ਕਿ ਤੂੰ ਫਰੀਦ ਨੂੰ ਕਿਉਂ ਕਿਹਾ ਜੇ ਉਹ ਫਲਾ ਬਈ ਸਿੱਧੀ ਸਾਫ ਗੱਲ ਮੈਂ ਡਾਇਰੈਕਟ ਉਸਤਾਦ ਜੀ ਗੱਲ ਇੱਕ ਕਰ ਲਾਂਗਾ ਯਾਰ ਇਹਦੇ 'ਚ ਸਾਡਾ ਕੋਈ ਅਮਲ ਦਖਲ ਨਹੀਂ ਸਾਨੂੰ ਜੋ ਸਾਡੇ ਡਾਇਰੈਕਟਰ ਸਾਹਿਬ ਨੇ ਮੇਰੇ ਉਸਤਾਦ ਜੀ ਨੇ ਕਹਿਣਾ ਸੀ ਉਹ ਕਰਦੇ ਆ ਕਿਸ ਰਾਮਦੇ ਨੇ ਇਹਨੂੰ ਕਿਹਾ ਸੀ ਵੀ ਤੂੰ ਕੁਛ ਵੀ ਨਹੀਂ ਫੈਸਲ ਸਾਹਿਬ ਤੁਸੀਂ ਮੈਨੂੰ ਬਾਹਰ ਵੀ ਗਾਲਾਂ ਕੱਢੀਆਂ ਨਾ ਯਾਰ ਇੱਕ ਮਿੰਟ ਯਾਰ ਫਰੀਦ ਨਾਜ਼ਰੀਨ ਆਪਣਾ ਚੇਜ਼ਾ ਹੋਇਆ ਯਾਰ ਨਾਜ਼ਰੀਨ ਬੇਫਿਕਰ ਯਾਰ ਮੈਂ ਗੱਲ ਖਤਮ ਕਰਨੇ ਆ ਤੂੰ ਵਧਾਣ ਡਿਆ ਯਾਰ ਜਿਹੜੇ ਹਿਸਾਬ ਨਾਲ ਤੁਸੀਂ ਖਤਮ ਕਰਨੇ ਖਤਮ ਕਰਨੇ ਭਾਈ ਮੈਂ ਤੇਰੇ ਤੋਂ ਮਾਫੀ ਮੰਗਦਾ ਯਾਰ ਭਰਾ ਨਹੀਂ ਕੱਢਦੇ ਗਾਲਾਂ ਮੈਂ ਮਾਫੀ ਮੰਗਦਾ ਤੁਸੀਂ ਨਹੀਂ ਮੇਰੇ ਬੱਚਿਆਂ ਨੂੰ ਜੁਗਤਾਂ ਕਰਦੇ ਯਾਰ ਯਾਰ ਇਹ ਨਹੀਂ ਕਰਦਾ ਜੁਗਤਾਂ ਯਾਰ ਤੂੰ ਨਹੀਂ ਕਰਦਾ ਬੱਚਿਆਂ ਨੂੰ ਝਮਾਣੇ ਵਰਗੇ ਮੂੰਹ ਤੇ ਫਲਾਣੇ ਮੰਗਾਣੇ ਮੂੰਹ ਆ ਚਲੋ ਜੀ ਉੱਥੇ ਤੁਸੀਂ ਬਾਹਰ ਜਾ ਕੇ ਗੱਲ ਕਰ ਰਹੇ ਆ ਗਾਲਾਂ ਕੱਢਦੇ ਉਂਝ ਮੈਨੂੰ ਤੁਸੀਂ ਵੱਡਾ ਭਰਾ ਕਹਿੰਦੇ ਹੋ ਵੱਡਾ ਵਾ ਵੱਡਾ ਵਾ ਮੈਂ ਕਹਾਂ ਉਹ ਵੇਖੋ ਵੱਡਾ ਭਰਾ ਹੁਣ ਮਾਫੀਆਂ ਮੰਗਣ ਦੇ ਆ ਉਧਰ ਬੈਠਕ 'ਚ ਚਲੇ ਜਾਓ ਆਰਾਮ ਕਰਨ ਨੂੰ ਜਾ ਕੇ ਤਾਂ ਜੀ ਸਿਗਰ ਛੱਡਣ ਨਾਜ਼ਰ ਹੋਣੇ ਸਿਗਰ ਛੋੜਨੇ ਕਾ ਪਹਿਲਾ ਨਤੀਜਾ ਸਾਹਮਣੇ ਆ ਗਿਆ ਸੱਜਾਦ ਜਾਨੀ ਜੋ ਕਿ ਬਹੁਤ بڑے ਕਾਮੇਡੀਅਨ ਹੈ ਉਹਨਾਂ ਨੇ ਗੱਲ ਵੀਰ ਆਪਣਾ ਗੱਲ ਉਸਤਾਦ ਜੀ ਮੁਕਾਈ ਦੀ ਹੁੰਦੀ ਏ ਗੱਲ ਇਹ ਵਧਾਣ ਦੇ ਆਈ ਕਿ ਗਾਇਆ ਕਾਜੇ ਨਾਲ ਨਹੀਂ ਗਾਏ ਬੰਨ ਜਾਂਦੇ ਸਭ ਤੋਂ ਵੱਡੀ ਗੱਲ ਗਲਤ ਮੈਂ ਤੈਨੂੰ ਜਾਨਵਰ ਕਹਿਣਨੇ ਨਾ ਕਿ ਮੈਨੂੰ ਸਿਰਫ ਔਰ ਸਿਰਫ ਨਾ ਉਸਤਾਦ ਜੀ ਨੇ ਸ਼ਿਕੰਜਾ ਪਾਇਆ ਵਾ ਖੁਦਾ ਦੀ ਕਸਮ ਮੈਂ ਜੈਨਵਨ ਕਹਿਣ ਡਿਆ ਵਾਂ ਯਾਨੀ ਕਿ ਤੇਰੀਆਂ ਲਗਾਮਾਂ ਉਹਨਾਂ ਦੇ ਹੱਥ 'ਚ ਹਾਂ ਜੈਨਵਨ ਕਹਿਣ ਡਿਆ ਯਾਰ ਤੂੰ ਨਹੀਂ ਮੇਰੇ ਨਾਲ ਇੰਨੇ ਸ਼ੁਗਲ ਕਰਦਾ ਮੈਨੂੰ ਜੁਗਤਾਂ ਮਾਰਦਾ ਵਾਂ ਤੂੰ ਕਹਿ ਕੇ ਵੀ ਬੁਲਾ ਲੈਂਦਾ ਯਾਰ ਪ੍ਰੋਫੈਸਰ ਜਿਹੜਾ ਤੁਸੀਂ ਉਹ ਲਫ਼ਜ਼ ਕਹਿੰਦੇ ਅਸੀਂ ਮੁਗਲ ਹੁੰਦੇ ਅਸੀਂ ਡਰਦੇ ਨਹੀਂ ਕਿਸੇ ਨੂੰ ਸਾਡੇ ਨਾਲ ਜਿੱਥੇ ਚੱਜ ਮਰਜ਼ੀ ਚੌਂਕ ਚਾਂਡ ਕੇ ਉਹ ਭਰਾਵਾ ਹੁਣ ਅਸੀਂ ਬੱਚਿਆਂ ਵਾਲੇ ਹੋ ਗਏ ਆ ਬੱਚਿਆਂ ਤੋਂ ਡਰ ਲੱਗਦਾ ਹੈ ਅੱਛਾ ਜੀ ਪਹਿਲੋਂ ਸਾਰੇ ਜੀ ਜੇਲ੍ਹ ਕੱਟੀ ਹੈ ਜੇਲ੍ਹ ਜੂਲ ਨਹੀਂ ਮੈਂ ਕੱਟੀ ਮੈਂ ਵੈਸੇ ਹੀ ਕਹਿਣ ਡਿਆ ਕਿ ਦਲੇਰ ਹੁੰਦੇ ਸੀਗੇ ਲੇਕਿਨ ਭਾਈ ਡੱਬੀਆਂ ਵਾਲੇ ਰਮਾਨ ਚੱਲਦੇ ਸੀ ਉਹ ਗੱਲ ਕਲੀਅਰ ਕਰੋ ਸਾਹ ਜੀ ਉਹ ਗੱਲ ਕਲੀਅਰ ਕਰੋ ਉਹ ਗੱਲ ਕਲੀਅਰ ਕਰੋ ਜਿਹਨੂੰ ਧਮਕੀਆਂ ਆਉਂਦੀਆਂ ਰੋਟੀ ਖਾਣ ਤੋਂ ਵੀ ਆਵਾਜ਼ ਆ ਰਿਹਾ ਹੋਇਆ ਸਾਹ ਜੀ ਉਹ ਗੱਲ ਕਲੀਅਰ ਕਰੋ ਮਾਜ਼ਰ ਉਹ ਜਿਹੜੀਆਂ ਨੂੰ ਮੈਂ ਗਾਲਾਂ
ਦੇਖੋ ਮਤਲਬ ਅਸੀਂ ਸ਼ੋਅ ਕਰਨਾ ਇਹਨਾਂ ਦੋਵਾਂ ਦਾ, ਉਹਨੇ ਘੁਮਾ ਕੇ ਆਪਣੇ ਵੱਲ ਆਪਾਂ ਹੀ ਫੜ ਕੇ ਨਾਜ਼ਰੀ ਨੇ ਕਿ ਮੈਂ ਡਾਇਰੈਕਟ ਤੁਹਾਡੇ ਨਾਲ ਗੱਲ ਕਰਨੀ। ਦੱਸੋ ਯਾਰ ਤੁਹਾਡੀ ਇਜਾਜ਼ਤ ਨਾ ਕੀਤੀ, ਮੈਂ ਤੇ ਤੈਨੂੰ ਕਹਿ ਨਹੀਂ ਵੀ ਕਰਦਾ, ਇਜਾਜ਼ਤ ਨਾ ਕੀਤੀ ਉਸਤਾਦ ਜੀ, ਮੇਰਾ ਨਾਂ ਨਾ ਅੱਜ ਕਰਿਆ ਕਰੋ, ਮੇਰਾ ਦਿਮਾਗ ਨਾ। ਲਓ ਜੀ ਇਜਾਜ਼ਤ ਆ ਵਾ ਕਿ ਉਸਤਾਦ ਜੀ ਮੈਂ ਤੇਰੇ ਇੱਕ ਗੱਲ ਕਰਨ ਲੱਗਾ, ਆ ਇਜਾਜ਼ਤ ਆ, ਮੈਂ ਅੱਗੋਂ ਕਿਹਾ ਵੀ ਕਰ ਲਾ ਜਾਂ ਨਾ ਕਰ ਲਾ, ਸਿਰਫ ਉੱਥੇ ਲੰਘਦੇ ਰਿਕਸ਼ੇ ਵਾਲੇ ਨੇ ਇਹਨੂੰ ਕਿਹਾ ਵਾ ਤੈਨੂੰ ਮੈਂ ਆਣ ਕੇ ਦੱਸਦਾ ਵਾ ਤੇ ਮਾਫੀ ਮੰਗਣ ਡਿਆ ਤੁਹਾਡੇ ਕੋਲ ਸ਼ੋਅ। ਆਓ ਉਸਤਾਦ ਜੀ, ਕੋਈ ਗੱਲ ਨਹੀਂ, ਧਮਕੀ ਕਿਸੇ ਨੇ ਨਹੀਂ ਦਿੱਤੀ ਇਹਨੂੰ, ਇੰਨੀ ਕੁ ਧਮਕੀ ਲੱਗੀ ਹੈ। ਹਾਂ ਸਿਰਫ ਰਿਕਸ਼ੇ ਵਾਲੇ ਨੇ ਇਹ ਕਿਹਾ ਕਿ ਉਹ ਵੀ ਰਿਕਸ਼ਾ ਖਿਲਾਰਨੇ ਦੇ ਦਰਵਾਜ਼ੇ ਮੂਹਰੇ, ਤੈਨੂੰ ਕਿਹਾ ਮੈਂ ਆਣ ਕੇ ਦੱਸਦਾ ਜਗ੍ਹਾ ਦਾ ਜਿੱਥੇ ਖਿਲਾਰਨਾ ਵਾ, ਉਹਦੇ ਮੂੰਹ ਚੋਂ ਇੰਨਾ ਲਫ਼ਜ਼ ਨਿਕਲਿਆ ਵਾ ਮੈਂ ਆਣ ਕੇ ਦੱਸਦਾ। ਉਹ ਭਾਈ ਥੈਮਿਆ ਫਿਰਦਾ ਉਦੋਂ ਦਾ, ਉਹ ਬਗੈਰ ਤਾਂ ਯਾਰ ਸੱਪ ਦਾ ਡਰਿਆ, ਰਕਸ਼ੇ ਤੋਂ ਵੀ ਡਰਦਾ ਹੀ, ਤੈਨੂੰ ਪਤਾ ਹੀ ਨਹੀਂ ਗਾ। ਸੱਪ ਦਾ ਡਰਿਆ ਨਹੀਂ, ਤੁਸੀਂ ਕਹੋ ਵਿਹੜਾ ਡਰਿਆ, ਵਿਹੜੇ ਦਾ ਡਰਿਆ, ਰਕਸ਼ੇ ਵਾਲੇ ਤੋਂ ਵੀ ਡਰਦਾ। ਗੱਲ ਮੇਰੀ ਉਹਦੇ ਨਾਲ ਹੋਣ ਦੀ ਸਕੋਕ ਦੀ ਬੋਤਲ ਨਾਲ ਤੁਸੀਂ ਉੱਧਰ ਮੈਨੂੰ ਜਾਣ ਨਹੀਂ ਦਿੱਤਾ, ਗੱਲ ਮੇਰੀ ਉਹਦੇ ਨਾਲ ਹੋਣ ਦੀ ਸਕੋਕ ਦੀ ਬੋਤਲ ਨਾਲ ਤੇ ਵਿੱਚ ਆਪਣਾ ਹੀ ਰੌਲਾ ਪਾ ਲਿਆ। ਚਲੋ ਭਾਜੀ ਕਰ ਦਿਓ, ਲੇਕਿਨ ਉਸ ਤਾਈ ਮੈਂ ਮਾਜ਼ਰਤ ਕਰਦਾ ਅੱਗੇ ਤੋਂ ਭਾਈ, ਓਏ ਭਾਈ ਗਿੱਲੇ ਬਿਸਤਰੇ। ਇਮਲੀ ਭਾਈ ਗੱਲ ਅਸਲ ਚ ਉਸਤਾਦ ਜੀ ਇਹ ਹੋਈ, ਉਹ ਫਿਜ਼ਾਨ ਭਾਈ ਉਹਨਾਂ ਦੀ ਮਿਸਿਸ ਬੈਠੇ ਗੱਡੀ 'ਚ ਸਾਡਾ ਸ਼ੋਅ ਲਾ ਕੇ ਵੇਖਦੇ, ਫਿਜ਼ਾਨ ਜੱਟ ਸਾਹਿਬ ਬਹਿਰੀਨ ਤੋਂ, ਉਹਨਾਂ ਨੇ ਕਿਹਾ ਕਿ ਸਾਨੂੰ ਇਹ ਚੀਜ਼ ਆ, ਮੇਰੀ ਮਿਸਿਸ ਕਹਿੰਦੀ ਕਿ ਹਾਊ ਡਿਸਕਸਟਿੰਗ, ਇਹ ਕੈਸੇ ਮਤਲਬ ਇਸ ਕਦਰ ਫਰੀਦ ਭਾਈ ਕੀ ਇੰਸਲਟ ਕਰ ਸਕਤੇ ਹੈ। ਤੋ ਉਹਨਾਂ ਨੇ ਫਿਰ ਕਹਾ ਕਿ ਇਨਕੇ ਘਰ ਕੀ ਲੋਕੇਸ਼ਨ ਕਾ ਪਤਾ ਕਰੋ ਫੈਸਲ ਕੀ, ਔਰ ਹਮ ਇਨਕੋ ਬੜੇ ਅੱਛੇ ਤਰੀਕੇ ਸੇ ਮਿਲੇਂਗੇ। ਉਹਨਾਂ ਨੇ ਕੱਲ ਦਾ ਉਹਨਾਂ ਨੇ ਬੰਦੇ ਮਗਰ ਲਾਤੇ, ਇਹਨਾਂ ਦੀ ਫੀਲਡਿੰਗ ਲਾਤੀ, ਠੀਕ ਹੈ ਜੀ, ਉਹਨਾਂ ਨੇ ਕਿਹਾ ਕਿ ਅਸੀਂ ਫੈਸਲ ਤੱਕ ਪਹੁੰਚਣਾ ਵਾ ਜੋ ਇਹਨੇ ਬਕਵਾਸ ਕੀਤੀ। ਗੱਲ ਅੰਦਾਜ਼ਾ ਕਰ ਲਓ, ਦੂਸਰੇ ਮੁਲਕੋਂ ਧਮਕੀ ਆਈ ਆ, ਜਿੱਥੋਂ ਆਉਣ ਲੱਗੇ ਵੀ ਲੱਖ ਡੇਢ ਲੱਖ ਰੁਪਇਆ ਲੱਗਣਾ ਵਾ, ਤੇ ਹੁਣ 4-5 ਲੱਖ ਰੁਪਇਆ, ਉਹ ਹੁਣੀ ਰੋਟੀ ਛੱਡ ਬੈਠਾ ਭਾਈ। ਮੈਂ ਦਿਲ ਤੇ ਗੱਲ ਲਈ, ਉਹਨਾਂ ਨੇ ਪਾਕਿਸਤਾਨ ਚੋਂ ਮੇਰੇ ਬੱਚੇ ਛੋਟੇ ਛੋਟੇ ਲੋਕੇਸ਼ਨ ਲੱਭਣੀ ਆ, ਫੇਰ ਕਿਤੇ ਨੂੰ ਫੈਂਟੀ ਲਾਉਣੀ ਆ, ਇਹ ਵੀ ਪਤਾ ਨਹੀਂ ਉੱਥੇ ਹੋਣਾ ਕਿ ਨਹੀਂ ਹੋਣਾ, ਉਹਨਾਂ ਦਾ ਗੁੱਸਾ ਡੰਡਾ ਹੋਣਾ। ਹਾਂਜੀ, ਨਹੀਂ ਨਹੀਂ ਉਸਤਾਦ ਜੀ, ਤੋ ਹੁਣੀ ਆਪਣੇ ਆਪ ਨੂੰ ਸਹਿਮਿਆ ਫਿਰਨ ਡਿਆ ਕਿ ਪਤਾ ਨਹੀਂ ਮੈਨਾਂ ਕੀ ਹੋਣ ਡਈ। ਸਰ ਭਾਜੀ ਗੱਲ ਇਹ ਆ, ਮੈਂ ਮਾਫੀ ਚਾਹੁੰਦਾ ਉਸਤਾਦ ਜੀ, ਬਸ ਗੱਲ ਇਹ ਆ, ਇਹ ਜਿਹੜਾ ਸ਼ੋਅ ਦੀ ਆ ਨਾ, ਆ ਚਾਰ ਦੀਵਾਰ ਚਾਰ ਦਟਾੜੀ, ਚਾਰ ਦਟਾੜੀ ਹੈ ਨਾ, ਇਹਦੇ ਅੰਦਰ ਜਿਹੜੀ ਗੱਲ ਹੁੰਦੀ ਨਾ ਉਹ ਜਸਟ ਇੱਥੇ ਹੁੰਦੀ ਹੈ, ਇੱਥੇ ਹੀ ਮੁੱਕ ਜਾਂਦੀ ਹੈ, ਬਾਅਦ 'ਚ ਨਹੀਂ ਹੁੰਦੀ। ਤੁਸੀਂ ਵੀ ਇਹ ਇਸੇ ਫਾਰਮੈਟ ਨੂੰ ਲੈ ਕੇ ਚੱਲਣਾ, ਇੱਥੇ ਅੰਦਰ ਜਿਹੜੀ ਜਦੋਂ ਸ਼ੋਅ ਖਤਮ ਹੋ ਗਿਆ ਸਭ ਕੁਛ ਖਤਮ ਹੋ ਜਾਂਦਾ, ਅਗਲੇ ਸ਼ੋਅ 'ਚ ਨਵੀਆਂ ਗੱਲਾਂ ਹੁੰਦੀਆਂ ਨੇ, ਕਿਸੇ ਨੂੰ ਵੀ ਕੋਈ ਵੀ ਸਾਰੇ ਅਸੀਂ ਸਾਰੇ ਆਪਸ 'ਚ ਨਾ ਸ਼ੁਗਲ ਮੇਲਾ ਲਾਈਦਾ, ਇਹਨੂੰ ਗੱਲ ਨੂੰ ਬਿਲਕੁਲ ਇਹਨੂੰ ਡੇਂਜਰ ਵਾਲੇ ਪਾਸੇ ਨੂੰ ਲੈ ਕੇ ਜਾਣਾ, ਕਿਸੇ ਪਾਸੇ ਨੂੰ ਲੈ ਕੇ ਜਾਣਾ, ਸਭ ਪਿਆਰ ਮੁਹੱਬਤ ਕਰਦੇ, ਲੇਕਿਨ ਨੈਕਸਟ ਟਾਈਮ ਭੈਣ ਤੁਸੀਂ ਇਹ ਲਫ਼ਜ਼ ਨਹੀਂ ਯੂਜ਼ ਕਰਨੇ, ਆ ਜਿਹੜੇ ਪਿਛਲੇ ਸ਼ੋਅ 'ਚ ਤੂੰ ਕੀਤੇ ਸੀ ਨਾ। ਉਸਤਾਦ ਜੀ ਮੈਂ ਇਨਸ਼ਾਅੱਲਾ ਤਾਲਾ ਨੈਕਸਟ ਮੈਂ ਕਦੇ ਵੀ ਨਹੀਂ ਕਰਾਂ, ਮੈਂ ਫਰੀ ਸਭਾ ਪੈਰੀ ਪਾਣਾ ਤਾਂ ਅਗਲਾ ਉਹਨਾਂ ਨੇ ਵੀ ਛੱਡ ਦੇਣਾ, ਭਾਈ ਮੈਂ ਤੁਹਾਡੇ ਕੋਲ ਮਾਫੀ ਮੰਗਦਾ ਯਾਰ, ਮੈਂ ਪੈ ਜਾਣਾ ਯਾਰ, ਲੈ ਇਹਨੂੰ ਉਸਤਾਦ ਜੀ ਮੈਂ ਪੈ ਜਾਣਾ ਤੇਰੇ ਪੈਰ ਜੀ, ਮੇਰੀ ਗੱਲ ਸੁਣ, ਇਹਨੂੰ ਕਹੇ ਮਾਫੀ ਮੰਗ ਲਵੇ, ਅਗਰ ਫਰੀਦ ਭਾਈ ਮੇਰੇ ਕੋਲੋਂ ਨਾਰਾਜ਼ ਹੈ ਮੈਂ ਭਾਈ ਪੈਰੀ ਚੱਲ ਮਾਫੀ ਨਾ ਮੰਗ ਲਾ ਯਾਰ, ਠੀਕ ਹੈ ਮਾਫੀ, ਕਿਉਂਕਿ ਇਹਨੇ ਮੈਨੂੰ ਕਿਹਾ ਬੱਚੇ ਦੇ ਝਮਾਣੇ ਰਗੇ ਘਰ ਇਦਾਂ ਦਾ ਨੀਵਾ, ਜਿੰਨੀਆਂ ਮੈਨੂੰ ਇਹਨਾਂ ਨੇ ਕੀਤੀਆਂ ਉਸਤਾਦ ਜੀ ਮੈਂ ਤੇ ਨਹੀਂ ਕਦੇ ਵੀ ਗੁੱਸਾ। ਅੱਛਾ ਚੱਲ ਤੂੰ ਮਾਫੀ ਮੰਗ ਲੈ, ਕੋਈ ਗੱਲ ਕਿਹਦੇ ਕੋਲ ਯਾਰ, ਤੂੰ ਗੁੱਸਾ ਭਾਈ, ਹਲੋ ਇਹ ਉਹ ਦੋਵੇਂ ਨੇ, ਉਹ ਇੱਕ ਮੈਂ ਡਰਾਮਾ ਦੇਖਿਆ ਸੀ ਡਬਲ ਸਵਾਰੀ, ਉਹਦੇ 'ਚ ਜਵਾਬ ਵਜ਼ੀਰ ਸਾਹਿਬ ਬਦਮਾਸ਼ ਬਣੇ ਹੁੰਦੇ ਨੇ, ਜਵਾਬ ਵਜ਼ੀਰ ਸਾਹਿਬ ਆਉਂਦੇ ਨੇ ਅੰਦਰ, ਕਹਿੰਦੇ ਓਏ ਤੇਰੇ ਵੀਰੇ ਨੇ ਫਲਾਂ ਜਗ੍ਹਾ ਤੇ ਬੰਦਾ ਮਾਰਤਾ, ਨਹੀਂ ਕਹਿੰਦੇ ਫਲਾਂ ਜਗ੍ਹਾ ਤੇ ਬੰਦਾ ਕਿੰਨੇ ਮਾਰਿਆ, ਉਹ ਕਹਿੰਦਾ ਜੀ ਕਿੰਨੇ, ਮੈਂ ਕਹਿੰਦਾ ਗੁੱਡ, ਕਹਿੰਦਾ ਉਸ ਤੋਂ ਬਾਅਦ ਉਸ ਬੰਦੇ ਦੇ ਕਾਤਲਾਂ ਨੂੰ ਲੱਭਣ ਦੇ ਵਿੱਚ ਜਿਹਨੇ ਰੈਲੀ ਕੱਢੀ ਉਹ ਕੌਣ ਸੀ, ਕਹਿੰਦਾ ਕੌਣ, ਕਹਿੰਦਾ ਮੈਂ, ਕਹਿੰਦਾ ਉਸ ਰੈਲੀ ਦੇ ਅੱਗੇ ਅੱਗੇ ਸਭ ਤੋਂ ਜਿਹੜਾ ਕਾਤਲਾਂ ਦੇ ਖਿਲਾਫ ਨਾਰੇ ਮਾਰ ਰਿਹਾ ਸੀ ਉਹ ਕੌਣ ਸੀ, ਕਹਿੰਦਾ ਉਹ ਕੌਣ ਸੀ, ਕਹਿੰਦਾ ਉਹ ਵੀ ਮੈਂ, ਸਮਝ ਆ ਰਹੀ, ਇਹ ਉਹ ਦੋਵੇਂ ਕਰੈਕਟਰ ਨੇ ਕਿ ਆ ਤੁਹਾਨੂੰ ਉਹਨਾਂ ਨੇ ਇੱਦਾਂ ਕਰ ਦਿੱਤਾ, ਆਪ ਇੱਥੇ ਇੱਕੋ ਹੀ ਨੇ, ਤੇ ਲਿਆਦਾ ਇਹਨਾਂ ਦੇ ਮਗਰ ਲੱਗ ਕੇ ਜ਼ਿੰਦਗੀ 'ਚ ਕਦੀ ਕੋਈ ਨਾ ਕਮੈਂਟਸ ਵੀ ਨਹੀਂ ਇੱਦਾਂ ਦਾ ਕਰਨਾ, ਨਾ ਇਹਦੇ ਹੱਕ 'ਚ ਨਾ ਇਹਦੇ ਹੱਕ 'ਚ, ਇੱਕੋ ਹੀ ਨੇ, ਇੱਕੋ ਮਿੱਕੋ ਨੇ ਸਾਰੇ, ਬਲਕਿ ਅਸੀਂ ਸਾਰੇ ਇੱਕੋ ਮਿੱਕੋ, ਅਲਹਮਦੁਲਿਲਾਹ, ਟੈਨਸ਼ਨ ਨਹੀਂ ਲੈਣੀ, ਵਾਧਾ ਘਾਟਾ ਹੋ ਜਾਂਦਾ, ਹੁਣ ਥੋੜ੍ਹਾ ਜਿਹਾ ਫਰਕ ਪੈ ਰਿਹਾ ਮਹਿੰਦੀ ਦੇ ਮੁੱਖ ਧਮਾਲ ਪਾਉਣ ਵਾਲਾ, ਇਹਨੂੰ ਥੋੜ੍ਹਾ ਜਿਹਾ ਰੋਕੋ ਉਸਤਾਦ ਜੀ। ਅੱਛਾ ਹੁਣ ਕੋਈ ਗੱਲ ਨਹੀਂ, ਇਹਦੀ ਗੱਲ ਹੋਏਗੀ ਸਿਰਫ ਇਹਨਾਂ ਦਾ, ਹਾਂਜੀ, ਇਹਨੂੰ ਥੋੜ੍ਹਾ ਜਿਹਾ ਇੰਨਾ ਕੁ ਸਮਝਾਓ ਕਿ ਯਾਰ ਇੱਕ ਅਦਾਰਾ ਵਾ, ਤੈਨੂੰ ਇੱਥੇ ਨੌਕਰ ਨਹੀਂ ਸਮਝਿਆ, ਇਹਦੇ ਜ਼ਿਹਨ 'ਚ ਵਾ ਕਿ ਮੈਨੂੰ ਮੇਰੇ 'ਤੇ ਰੋਹ ਪਾ ਕੇ ਕੰਮ ਲੈਂਦੇ ਆ, ਜਾਂ ਮੈਨੂੰ ਇਹ ਜਾਣ ਕੇ ਕਹਿੰਦਾ, ਮੈਂ ਇਹਨੂੰ ਸਮਝਾਉਂ, ਤੂੰ ਮੈਨੂੰ ਸਿਰਫ ਇਹ ਦੱਸ ਦੇ ਵੀ ਕੱਲ ਛੱਤ ਤੇ ਤੁਸੀਂ ਦੋਵੇਂ ਜਣੇ ਕੀ ਕਰਨ ਦੇ ਸੀ, ਕੌਣ ਤੁਸੀਂ ਦੋਵੇਂ ਜਣੇ? ਮੈਂ ਛੱਤ ਨੂੰ ਚਪੇੜਾ ਮਾਰਨ ਗਿਆ ਸੀ, ਮੈਂ ਕਿਹਾ ਥੱਲੇ ਆਵਾਜ਼ਾਂ ਹੋਣੀਆਂ, ਕੁੱਤੇ ਲੈ ਚੱਲਾਂ ਤੈਨੂੰ, ਸਾਊਂਡ ਪਰੂਫ ਪੌਪ ਕਮਰਾ ਬਣਾ ਦੇ ਉਹਨਾਂ ਨੂੰ, ਚਪੇੜਾਂ ਵਾਲਾ, ਠੋਡਿਆਂ ਵਾਲਾ ਲੈਦਾ ਤੇ। ਅੱਛਾ ਇਹ ਦੋਵੇਂ ਵੀ ਇਕੱਠੇ ਰਹਿੰਦੇ ਆ, ਕਦੀ ਉਹ ਪਿੱਛੋਂ ਇਹਨਾਂ ਨੂੰ ਮੈਂ ਫੜ ਕੇ ਲਿਆਉਣਾ, ਕਦੀ ਮੈਂ ਇਹਨਾਂ ਨੂੰ ਛੱਤ ਤੋਂ ਫੜ ਕੇ ਲਿਆਉਣਾ, ਛੱਤ ਤੇ ਇਹਨਾਂ ਦਾ ਕੰਮ ਹੀ ਕੋਈ ਨਹੀਂ। ਮੈਂ ਗਿਆ ਤੇ ਦੋਵੇਂ ਮੇਰੇ ਨਾਲ ਦੇਖ ਕੇ, ਹਾਂਜੀ ਉਸਤਾਦ ਜੀ ਮੈਂ ਕਿਹਾ ਇੱਥੇ ਕਰ ਰਹੇ ਹਾਂ,
ਵੈਸੇ ਹੀ ਆਏ ਸੀ ਆ ਵੈਸੇ ਹੀ ਜਿਹੜਾ ਨਾ ਇੱਕ ਇੱਕ ਕੀ ਹੁੰਦਾ ਨੇ ਸਾਜੇ ਮੇਕਅਪ ਰੂਮ ਚ ਦੇਖ ਲਾ ਤਿੰਨ ਚਾਰ ਗੁੱਡੇ ਪਿਆ ਕੱਲ ਮੈਂ ਦੋ ਤਿੰਨ ਗੁੱਡੇ ਲੁੱਟੇ ਉੱਥੇ ਮੈਂ ਗਿਚ ਕਰਨ ਤੇ ਲਾਇਆ ਸੀ ਚਲੋ ਜੀ ਮੈਂ ਕਿਹਾ ਤੂੰ ਗਿਚ ਫਾਈਨਲ ਤੁਹਾਡੀ ਗੱਲ ਖਤਮ ਹੋ ਗਈ ਇੱਕ ਮਿੰਟ ਇਮਲੀ ਸਾਹਿਬ ਅਮੈਰ ਭਾਈ ਸਾਜੀ ਮਹਿਰ ਭਾਈ ਦਾ ਮੌਕਾ ਸੁਣੋ ਤੇ ਉਸ ਤੋਂ ਬਾਅਦ ਫੈਸਲਾ ਸਾਡੀ ਆਡੀਅੰਸ ਹਾਂਜੀ ਦੱਸੋ ਜੀ ਮਹਿਰ ਸਾਜੀ ਇਹ ਸਿਰਫ ਬਕਵਾਸ ਕਰਨ ਦੇ ਆ ਆ ਦੇਖ ਲਓ ਜੀ ਚਲੋ ਇਹਦੀ ਗੱਲ ਸੁਣ ਲਓ ਅਦਬ ਨਾਲ ਗੱਲ ਕਰ ਰਿਹਾ ਦੇਖੋ ਮੈਂ ਵੱਡਾ ਸਮਝ ਕੇ ਉਹਨਾਂ ਦੀ ਸੁਣ ਕੇ ਵੱਡਾ ਸਮਝ ਕੇ ਮੈਂ ਗੱਲ ਕਰ ਰਿਹਾ ਵਾਂ ਵੀ ਇਹ ਸਿਰਫ ਬਕਵਾਸ ਕਰ ਰਹੇ ਆ ਹੋਰ ਕੱਖ ਨਹੀਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਵਿਚਲੀ ਗੱਲ ਇਹ ਆ ਇਹਨਾਂ ਨੇ ਮੈਂ ਸਵੇਰ ਆਇਆ ਨਾ ਇਹ ਮੈਨੂੰ ਕਿਹਾ ਮੈਨੂੰ ਜੂਸ ਪਿਲਾ ਸਾਜੀ ਮੈਂ ਉਹਨੂੰ ਕਿੱਥੋਂ ਜੂਸ ਪਿਲਾਵਾਂ ਵੀ ਇਹਦੇ ਸੱਟ ਲੱਗੀ ਹੈ ਤੇ ਮੈਂ ਕਾਹਦੋਂ ਜੂਸ ਪਿਲਾਵਾਂ ਕਿਹੜੀ ਗੱਲੋਂ ਜੂਸ ਪਿਲਾਵਾਂ ਵੀ ਜੇ ਮੈਂ ਨਹੀਂ ਪਿਲਾਉਂਦਾ ਤੇ ਫਿਰ ਰੋ ਪਾਉਂਦੇ ਆ ਸੀਨੀਅਰ ਆ ਨਾ ਤੇਰਾ ਕਿਚਨ ਚ ਨਹੀਂ ਵੜਦਾ ਕਿਚਨ ਚ ਸਾਰੀ ਦਿਹਾੜੀ ਤੇ ਇਹ ਰਹਿੰਦਾ ਵਾ ਹਾਂਜੀ ਇਹਦਾ ਜਵਾਬ ਦੱਸੋ ਜੀ ਮੈਂ ਕਿਚਨ ਚ ਉਸਤਾਦ ਜੀ ਤੁਹਾਡੇ ਨਹੀਂ ਬੋ ਆਉਂਦੀ ਕਹਿੰਦਾ ਤੇਰੇ ਕੋ ਬੋ ਆਉਂਦੀ ਮੇਰੇ ਕੋ ਹਾਂਜੀ ਤੂੰ ਕਿੱਥੇ ਹੋਰ ਬੈਠਾ ਚਾਰੀ ਅਰਕ ਸਾਹਿਬ ਕੌਣ ਉਹ ਤੁਹਾਡੇ ਆਹੋ ਵੀ ਤੈਨੂੰ ਇੰਨੀ ਬੋ ਨਾ ਤਾਂ ਤੇਰਾ ਤਲਕ ਵਾ ਉਹ ਮੇਰੇ ਮਾਂ ਜਿਸ ਇਲਾਕੇ ਦੇ ਵਿੱਚ ਇਹਦੀ ਐਂਟਰੀ ਹੁੰਦੀ ਨਾ ਸਾਜ ਉਹਦੇ ਵਿੱਚ ਨਾਲਾ ਵੀ ਆ ਤੇ ਉੱਥੋਂ ਬੰਨੀ ਤੋਂ ਲੰਘ ਕੇ ਆਉਂਦਾ ਹਰ ਤਰ੍ਹਾਂ ਦਾ ਛਾਪਰ ਦੇ ਬੂਹੇ ਮੁੜੇ ਆ ਹਰ ਤਰ੍ਹਾਂ ਦਾ ਛਾਪਰ ਕਹਿੰਦਾ ਚਾਰੇ ਅਰਕ ਸਾਹਿਬ ਮਿਰਚ ਬੋ ਆਉਂਦੀ ਆ ਤੈਨੂੰ ਮਹੱਲੇ ਚਾਰਲੀ ਕਹਿ ਕੇ ਸਾਦੇ ਆ ਹੈਲੋ ਚਾਰਲੀ ਗੱਲ ਸੁਣੀ ਅੱਬੂ ਨੇ ਤੈਨੂੰ ਡੈਡੀ ਤੇਰੇ ਤੈਨੂੰ ਪਰਫਿਊਮ ਕਹਿ ਕੇ ਸਾਦੇ ਪਰਫਿਊਮ ਚਾਹੇ ਪੀਤੀ ਕਿ ਨਹੀਂ ਐਡੀ ਤੈਨੂੰ ਬੋ ਆਉਂਦੀ ਵੀ ਤੈਨੂੰ ਮਹੱਲੇ ਚ ਵਨ ਮੈਨ ਸ਼ੋਅ ਕਹਿੰਦੇ ਯਾਰ ਇਮਲੀ ਭਾਈ ਤੁਹਾਡਾ ਬਣਦਾ ਵਨ ਮੈਨ ਸ਼ੋਅ ਇੱਕ ਪਰਫਿਊਮ ਪਰਫਿਊਮ ਦਾ ਨਾਮ ਆ ਮੈਨੂੰ ਤੇ ਹੈਰਾਨ ਮੈਂ ਇਹ ਕਿੰਨੇ ਨੂੰ ਨਾਂ ਦਾ ਇਹ ਉਸ ਦੌਰ ਦੀ ਇਹਨੂੰ ਯਾਦ ਹੋਣੀ ਨਾ ਅੱਬੇ ਲਾਉਂਦੇ ਹੁੰਦੇ ਸੀ ਵਨ ਮੈਨ ਬਸ ਹੁਣ ਇੱਕ ਮਿੰਟ ਜੀ ਅਮਹਿਰ ਭਾਈ ਭਾਜੀ ਮੇਰੀ ਗੱਲ ਸੁਣੋ ਮੈਂ ਇਹਦੇ ਸਾਰੇ ਕੰਮ ਕਰਦਾ ਵਾਂ ਮੇਰੇ ਤੇ ਰੋਹ ਇਹਦਾ ਬਣਦਾ ਹੀ ਨਹੀਂ ਪਾਉਣਾ ਹੈ ਮੈਂ ਇਹਨੂੰ ਕੀ ਕਹਿੰਦਾ ਮੈਂ ਐਸਾ ਮੈਨੂੰ ਕੀ ਤੰਗ ਕੀਤਾ ਮੈਨੂੰ ਜਿਹੜੇ ਕੰਮ ਕਹਿੰਦੇ ਮੈਂ ਭੱਜ ਕੇ ਜਾ ਯਾਰ ਤੁਸੀਂ ਦੋਵੇਂ ਨਾਂ ਤੇ ਮੁਲਾਜ਼ਮ ਹੋ ਨਾ ਗੱਲ ਤੁਹਾਡਾ ਆਪਣਾ ਘਰ ਆ ਹਾਂਜੀ ਮੈਂ ਕਰਦਾ ਵਾਂ ਮੈਂ ਆਪਣਾ ਸਮਝ ਕੇ ਕਰਦਾ ਵਾਂ ਉਹਨਾਂ ਦਾ ਬਣਦਾ ਹੀ ਨਹੀਂ ਸਾਜੀ ਅੱਲਾ ਪਾਕ ਦੀ ਕਸਮ ਨਹੀਂ ਕਰਦਾ ਹੈਗਾ ਸੱਚੀ ਮੁੱਚੀ ਇਹ ਆਪਣਾ ਘਰ ਸਮਝਦਾ ਵਾ ਐਸ ਬੰਦੇ ਤੇ ਮੈਨੂੰ ਇਸ ਗੱਲੋਂ ਬਹੁਤ ਯਕੀਨ ਹਾਂ ਜਿੱਦਾਂ ਘਰ ਸੁੱਤਾ ਉੱਠਦਾ ਬਾਹਰ ਨੂੰ ਨਿਕਲ ਜਾਂਦਾ ਉਦਾਂ ਹੀ ਇੱਥੇ ਆ ਕੋਈ ਕੰਮ ਕਰਦਾ ਹੀ ਨਹੀਂ ਘਰ ਵੀ ਸੁੱਤਾ ਉੱਠਦਾ ਰਜਾਈਆਂ ਪਈਆਂ ਦੁੱਧ ਲਿਆਉਣ ਵਾਲਾ ਉਹ ਜਾਂਦਾ ਬਾਹਰ ਨੂੰ ਉਹ ਇੱਥੇ ਵੀ ਏਦਾਂ ਹੀ ਆ ਉਦਾਂ ਦਾ ਘਰ ਨਹੀਂ ਸਮਝਣਾ ਇਹ ਸਹੁਰਿਆਂ ਦਾ ਘਰ ਸਮਝਣਾ ਵਾ ਹਾਂਜੀ ਇਹ ਤੇਰਾ ਸੁਸਰ ਆ ਹਾਂਜੀ ਆ ਤੇਰੀ ਸੱਸ ਆ ਹਾਂ ਮੈਂ ਬਹਿਨੋਈ ਇਹ ਤੇਰਾ ਬੰਦਾ ਵਾ ਹਾਂ ਤੂੰ ਕੋਸ਼ਿਸ਼ ਇਹੀ ਕਰਨੀ ਆ ਕਿ ਜ਼ਿਆਦਾ ਸੱਸ ਦੀ ਸੁਣਨੀ ਕਿਉਂਕਿ ਉਹਨੂੰ ਭੁੱਖ ਬਹੁਤ ਲੱਗਦੀ ਆ ਇੱਕ ਮਿੰਟ ਹਰ ਜਾ ਅੱਛਾ ਮੈਂ ਉਸਤਾਦ ਜੀ ਇਹਨਾਂ ਦੀ ਗੱਲ ਜਿਹੜੀ ਉਹਨਾਂ ਕੀਤੀ ਕਿ ਇਹ ਨਾਲ ਝਾੜੂ ਫੇਰ ਰਿਹਾ ਤੇ ਨਾਲ ਮੋਬਾਈਲ ਉਹਦੇ ਬਾਰੇ ਕੋਈ ਸਫਾਈ ਦੇਣਾ ਉਸਤਾਦ ਜੀ ਮੈਂ ਬਣਾਉਂਦੇ ਸੀ ਵੀਡੀਓ ਕਿਉਂਕਿ ਮੇਰੇ ਝੂਠ ਬੋਲਦੇ ਉਸਤਾਦ ਜੀ ਨੂੰ ਸ਼ਿਕਾਇਤਾਂ ਲਾਉਂਦੇ ਵੀ ਕੁਛ ਨਹੀਂ ਕਰਦਾ ਕੁਛ ਨਹੀਂ ਮੈਂ ਨਾਲ ਵੀਡੀਓ ਬਣਾ ਲੈਂਦਾ ਪ੍ਰੂਫ ਪ੍ਰੂਫ ਹੈ ਵੀ ਮੈਂ ਦਿਖਾਵਾਂ ਵੀ ਮੈਂ ਕੱਲ ਇਹ ਤਾਂ ਬਣਦਾ ਹੀ ਨਹੀਂ ਮੇਰੇ ਤੇ ਰੋਹ ਪਾਣਾ ਸਾਰੀ ਜ਼ਿੰਦਗੀ ਖੋਤਾ ਰੇੜੀ ਤੇ ਛੱਲੀਆਂ ਭੁੰਨ ਕੇ ਵੇਚੀਆਂ ਵੀ ਸ਼ੁਕਰ ਕਰ ਤੇਰਾ ਰਿਜ਼ਕ ਲੱਗਾ ਖਾਈ ਪੀਆ ਵੀ ਛੱਲੀਆਂ ਤੂੰ ਮੇਰੇ ਤੇ ਰੋਹ ਪਾਈ ਜਾਂਦਾ ਯਾਰ ਤੇਰਾ ਬਣਦਾ ਹੀ ਨਹੀਂ ਛੱਲੀਆਂ ਭੁੰਨ ਕੇ ਵੇਚੀਆਂ 3 ਇਡੀਅਟ ਫੈਮਿਲੀ ਨਾਲ ਤਲਕ ਰੱਖਣ ਵਾਲੇ ਗੱਲ ਪੂਰੀ ਸੁਣਦਾ ਨਹੀਂ ਤੂੰ ਆਪਣੇ ਤੇਰੇ ਵਰਗੇ ਬੰਦੇ ਪੈਂਟ ਤੇਰੇ ਵਰਗੇ ਬੰਦੇ ਵਿਆਹ ਤੇ ਜਾਂਦੇ ਪੈਂਟ ਕੋਟ ਪਾਇਆ ਹੁੰਦਾ ਤੇ ਆਲੇ ਛੋਲਿਆਂ ਜਿਹੜੇ ਤੇਰੇ ਚਣੇ ਖਾਣ ਡਏ ਹੁੰਦੇ ਖੜੇ ਯਾਰ ਕਹਿੰਦਾ ਕਹਿੰਦਾ ਇਹਦੇ ਕੋਲ ਬੋ ਬੜੀ ਆਉਂਦੀ ਕਹਿੰਦਾ ਹੈਲੋ ਚਾਰੇ ਅਰਕ ਸਾਹਿਬ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਸ਼ੀਸ਼ਾ ਸਾਫ਼ ਕਰਦੇ ਆ ਹਾਂ ਸ਼ੀਸ਼ਾ ਮੈਨੂੰ ਕਹਿਣ ਦੇ ਵਿੱਚ ਸਾਫ਼ ਕਰਕੇ ਦੇ ਵੀ ਤੇਰੀ ਬੂਤੀ ਹੈ ਸ਼ੀਸ਼ਾ ਦੇਖਣ ਵਾਲੀ ਪਹਿਲੇ ਮੂੰਹ ਤੇ ਦੇਖੋ ਵੀ ਕੋਈ ਮੂੰਹ ਵੀ ਹੁੰਦਾ ਨਹੀਂ ਤਮੀਜ਼ ਨਹੀਂ ਕਿ ਵੱਡੇ ਨੂੰ ਤੂੰ ਕਿੱਦਾਂ ਬੂਤੀ ਅਦਬ ਹੀ ਆ ਅਦਬ ਹੀ ਆ ਹੋਰ ਕੀ ਅੱਛਾ ਮੈਂ ਕਿਹਾ ਬੂਤੀ ਬਤਨੀ ਜੀ ਕਿਹਾ ਨਹੀਂ ਅਦਬ ਦੇ ਨਾਲ ਲਫ਼ਜ਼ ਅੱਛਾ ਦੇਖ ਲਓ ਉਹਨੂੰ ਝੂਠ ਬੋਲਣ ਲੱਗੇ ਇਹ ਨਹੀਂ ਪਤਾ ਲੱਗਾ ਕਿ ਮੈਂ ਉਹਨੂੰ ਸ਼ੀਸ਼ਾ ਬਾਰੀਆਂ ਵਾਲਾ ਕਹਿਣ ਦਾ ਦਫ਼ਤਰ ਵਾਲਾ ਕਰੀ ਜਾਣ ਡਿਆ ਉਹ ਵੀ ਤਾਂ ਕਰਨਾ ਹੀ ਸੀਗਾ ਮੈਂ ਕਿਹਾ ਉਹ ਵੀ ਕਰਨਾ ਮਾ ਵੀ ਕਰ ਦਿੰਦੇ ਆ ਉਸਤਾਦ ਜੀ ਸਿਆਣਿਆਂ ਨੇ ਸੱਚ ਕਿਹਾ ਕਰ ਪੜਾਈਆਂ ਤੇ ਆੜ ਜਾਈਆਂ ਜਿੱਦਾਂ ਦਾ ਤੂੰ ਮੇਰਾ ਕਰਨਾ ਨਾ ਅੱਗੋਂ ਤੂੰ ਕਰਾ ਲੈਣੀ ਸਾਰੀ ਦਿਹਾੜੀ ਵਿਚਾਰਾ ਇਮਲੀ ਤਾਜੀ ਚਾਹ ਪੀਣੀ ਤਾਜਾ ਏਦਾਂ ਸਾਰਿਆਂ ਨੂੰ ਪੁੱਛਦਾ ਕੀ ਗੱਲ ਕਰਨੀ ਡੰਗਰਾਂ ਸਮਝ ਨੀ ਆਉਂਦੀ ਤੈਨੂੰ ਉਧਰੋਂ ਕਮਾ ਕੇ ਆਪਣਾ ਲੈ ਆਉਂਦਾ ਤੁਹਾਨੂੰ ਪੂਰੀ ਗੱਲ ਨੀ ਸੁਣੀ ਤੁਸੀਂ ਮੇਰੀ ਗੱਲ ਨੂੰ ਅਮਲ ਨੀ ਲੈਣ ਦੇ ਫਲਾਨ ਉਹ ਤਾਂ ਵੇਚਣ ਲੱਗ ਪੈਂਦਾ ਕੁਛ ਹੈ
ਮੈਨੂੰ ਕਹਿੰਦੇ ਉਸਤਾਦ ਨੇ ਇਹਨਾਂ ਨੇ ਜੁਗਤਾ ਬਣਾ ਮੈਂ ਉਹਨਾਂ ਜੁਗਤਾ ਬਣਾਉਂਦਾ ਵਾ ਮੇਰਾ ਗੱਲ ਹੀ ਨਹੀਂ ਬਣਾਉਂਦਾ ਅੱਗਿਓ ਦਾ ਮੇਰਾ ਦਿਲ ਹੀ ਨਹੀਂ ਕਰਦਾ ਇਹਨਾਂ ਗੱਲ ਬਣਾਉਣ ਨੂੰ ਮੇਰਾ ਬਹਿਣ ਨੂੰ ਦਿਲ ਹੀ ਕਰਦਾ ਬੋਲ ਹੀ ਨਹੀਂ ਆਉਂਦੀ ਤੂੰ ਇੱਥੇ ਸ਼ੋਅ ਕਰਨਾ ਤੈਨੂੰ ਅਟੈਕ ਨਹੀਂ ਹੋਇਆ ਇੱਥੇ ਕਿ ਤੇਰਾ ਦਿਲ ਨਾ ਕਰੇ ਕਿ ਤੂੰ ਕਰਨਾ ਵਾ ਤੇਰਾ ਦਿਲ ਨਾ ਕਰੇ ਤੂੰ ਕਿਹੜਾ ਇੱਥੇ ਅੱਲਾ ਮਾਫ਼ ਦੇ ਮੰਮੀ ਡੈਡੀ ਬੱਚਾ ਦਾਖਲ ਹੋਇਆ ਵਾ ਤੇ ਯਾਰ ਤੂੰ ਵੀ ਨਾ ਆ ਕੇ ਆਇਆ ਕਰ ਕਮ ਅਜ਼ ਕਮ ਮੈਂ ਬਹਿ ਕੇ ਤੇਰੇ ਨਾਲ ਗੱਲਾਂ ਕਰਾਂ ਯਾਰ ਨਾ ਆ ਕੇ ਤੂੰ ਮੇਰੇ ਨਾਲ ਸ਼ਗਨ ਕਰਨੇ ਆ ਤੂੰ ਸ਼ੋਅ ਕਰਨਾ ਵਾ ਵੀ ਤੂੰ ਮੈਨੂੰ ਖਾਰਿਓ ਲਾਉਣਾ ਵਾ ਮੈਂ ਦਬਦਾ ਬਣਾ ਲਵਾਂ ਖਾਰਿਓ ਭਾਵੇਂ ਤੈਨੂੰ ਸ਼ੋਅ ਦਾ ਕਹਿਣ ਦਾ ਤੂੰ ਮੈਨੂੰ ਨਹਾਉਣ ਦਾ ਕਹੀ ਜਾਂਦਾ ਕਿਹੜੀ ਮੇਰੇ ਚ ਪਲੀਤੀ ਦੇਖ ਲਈ ਮੈਂ ਤੇਰੇ ਅੰਦਰ ਦੀ ਪਲੀਤੀ ਆ ਜਿਹੜੀ ਤੂੰ ਬਾਹਰ ਕਰਨ ਦਿਆ ਜ਼ਾਹਰ ਸਾਰੇ ਨਹੀਂ ਮਿੰਟ ਬਾਅਦ ਠਹਿ ਜਾ ਯਾਰ ਮਿੰਟ ਕ ਬਾਅਦ ਨਹਾਉਂਦਾ ਤੂੰ ਤੈਨੂੰ ਕਿਉਂ ਜ਼ਰੂਰਤ ਪੇਸ਼ ਆ ਰਹੀ ਹੈ ਨਵਾਉਣ ਦੀ ਨੂੰ ਉਸਤਾਦ ਜੀ ਬੋਈ ਮਣ ਮਣ ਆਉਂਦੀ ਹੈ ਪਤਾ ਨਹੀਂ ਕੀ ਕਰਕੇ ਆਉਂਦਾ ਵਾ ਮਿਰਚ ਬੋ ਆਉਣ ਦੇ ਉਸਤਾਦ ਜੀ ਇਹਨੂੰ ਹੈਲੋ ਫੈਰਨ ਲਵਲੀ ਦੇ ਮਿਰਚ ਕਾਦੀ ਬੋ ਆਉਂਦੀ ਤੈਨੂੰ ਉਸਤਾਦ ਜੀ ਦੇ ਰਹੇ ਹੋ ਬਦਤਮੀਜ਼ੀ ਕਰ ਰਹੇ ਹੋ ਇੱਕ ਮਿੰਟ ਰਹਿ ਜਾ ਨਹੀਂ ਨਹੀਂ ਉਹ ਵੀ ਛੋਟਾ ਤੈਨੂੰ ਪਿਆਰ ਕਰ ਰਿਹਾ ਤੂੰ ਚੁੱਪ ਕਰ ਨਹੀਂ ਬੋ ਆਉਂਦੀ ਮਿਰਚ ਤੇ ਨਾ ਅਗਰਬੱਤੀ ਆ ਤੂੰ ਚੁੱਪ ਰਹਿ ਤੇਰਾ ਨਾ ਅਗਰਬੱਤੀ ਹੈ ਕਹਿੰਦਾ ਤੈਨੂੰ ਮੈਂ ਜੈਨੂਅਨ ਕਹਿਣਾ ਤੂੰ ਚੁੱਪ ਰਹਿ ਤੇਰੇ ਸਾਹਮਣੇ ਨਰਜੋਤ ਸਿੰਘ ਸਿੱਧੂ ਸਾਹਿਬ ਤੇ ਚਿੰਕੀ ਪਾਂਡੇ ਉਹ ਵੀ ਛੋਟੀ ਛੋਟੀ ਗੱਲ ਤੇ ਹੱਸੀ ਜਾਂਦੇ ਤੁਹਾਨੂੰ ਭਾਜੀ ਉਸਤਾਦ ਜੀ ਗੱਡੀ ਜਿਹੜੀ ਲੈ ਕੇ ਦਿੱਤੀ ਇਸ ਬੱਚੇ ਹਾਂ ਇਹਨੂੰ ਮੋਟਰਸਾਈਕਲ ਵੀ ਦਿੱਤੀ ਭਾਈ ਨੂੰ ਹਾਂਜੀ ਹਾਂਜੀ ਸ਼ੁਕਰ ਅੱਲਾ ਦਾ ਉਹ ਦੱਸ ਪਹਿਲੇ ਉਹਦਾ ਉਹਨਾਂ ਨੇ ਸਾਰਿਆਂ ਨੇ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰ ਹਾਂਜੀ ਸ਼ੁਕਰੀਆ ਥੈਂਕ ਯੂ ਵੈਰੀ ਮੱਚ ਉਸਤਾਦ ਜੀ ਦੀ ਬੜੀ ਮਿਹਰਬਾਨੀ ਪਿੱਛੇ ਅੱਗੇ ਕੀ ਚੱਕਿਆ ਨਾ ਇਹਦੇ ਸੁਣਾਉਣ ਦਾ ਕੀ ਤੁੱਕ ਹੋਇਆ ਲੈ ਕੇ ਦਿੱਤੀ ਅਜੇ ਅੱਲਾ ਦੀ ਜ਼ਾਤ ਨੇ ਦੇਣਾ ਹੁਣ ਦੱਸਣ ਦਾ ਕੀ ਫਾਇਦਾ ਯਾਰ ਇਹ ਉਸਤਾਦ ਜੀ ਦੀ ਮਿਹਰਬਾਨੀ ਹੈ ਮੈਂ ਯਾਰ ਤੂੰ ਬੇਤੁਕੀ ਬਦਦਵਾ ਲੈ ਲੈਣਾ ਅਗਲੇ ਕੋਲੋਂ ਗੱਲ ਤਾਂ ਪੂਰੀ ਹੋਣ ਦੇ ਇਹਨੂੰ ਪਤਾ ਨਹੀਂ ਤੂੰ ਬਦਦਵਾ ਆਇਆ ਵਾ ਬਈ ਮੈਂ ਬਦਦਵਾ ਹੈ ਮੇਰਾ ਤੇ ਗੱਲ ਨਹੀਂ ਪੂਰੀ ਹੋਣ ਦਿੰਦਾ ਉਸਤਾਦ ਇਹ ਤੁਰਦੀ ਬਦਦਵਾ ਆਪਣੇ ਗੱਲੇ ਪਾ ਲੈਂਦਾ ਚੱਲ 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 ਕੋਈ ਤੂੰ ਸੁੱਤੇ ਬੇਰ ਖਾਲਾ ਸ਼ਹਿਰ ਗਲਾ ਬੰਦ ਹੋ ਜਾਂਦਾ ਖੁਸ਼ਕ ਬੇਰ ਨਹੀਂ ਹੁੰਦੇ ਜਿੰਨਾ ਤੇਰੇ ਕੋਲ ਬੋਲਣਾ ਵੇ ਇਦਾਂ ਗੱਲ ਕਰ ਇਦਾਂ ਬੋਲਿਆ ਮੈਂ ਕੱਲ ਖਾਦੇ ਸੀ ਮੇਰਾ ਤੇ ਖੁੱਲ ਗਿਆ ਝਾਕਾ ਅੱਛਾ ਜੀ ਤੁਸੀਂ ਉਹ ਗੱਡੀ ਲਈ ਆ ਸਾਹ ਜੀ ਹੁਣ ਗੱਡੀ ਜਿਹੜੀ ਇਮਲੀ ਨੂੰ ਕਹਿੰਦਾ ਵੀ ਗੱਡੀ ਸਾਫ਼ ਕਰ ਤੇ ਅਦਬ ਨਹੀਂ ਕਰਨਾ ਯਾਰ ਵੱਡਿਆਂ ਦਾ ਹੱਕ ਨਹੀਂ ਬਣਦਾ ਛੋਟਿਆਂ ਨੂੰ ਪਿਆਰ ਨਾ ਕਰੇ ਅਦਾਰਾ ਨਹੀਂ ਇੱਥੇ ਸਾਰੇ ਇੱਕ ਨਹੀਂ ਜੇ ਮੈਂ ਕਹਿ ਦਿੱਤਾ ਤੇ ਫੇਰ ਕੀ ਹੈ ਯਾਰ ਇਸ ਹਿਸਾਬ ਨਾਲ ਲੱਗਦਾ ਨਹੀਂ ਉਦਾਂ ਦਾ ਮੈਂ ਬੰਦਾ ਕੋ ਬੰਦਾ ਦੇਖ ਕੇ ਹੀ ਗਿਆ ਵਾ ਯਾਰ ਧਿਆਨ ਨਹੀਂ ਮੈਂ ਕਹਿ ਲੱਗਦਾ ਵੀਰੇ ਲੱਗਦਾ ਮੈਂ ਤਾਂ ਉਦਾਂ ਦਾ ਤੂੰ ਨਹੀਂ ਲੱਗਦਾ ਚਿੰਕੀ ਪਾਂਡੇ ਤੂੰ ਨਹੀਂ ਲੱਗਦਾ ਇਦਾਂ ਦਾ ਤੂੰ ਕਿਸ ਹਿਸਾਬ ਦਾ ਯਾਰ ਭਾਈ ਮਨੀ ਭਾਜੀ ਮੇਰੀ ਗੱਲ ਸੁਣ ਮੈਂ ਸਾਰੇ ਇਹਨਾਂ ਦੇ ਕੰਮ ਕਰਦੇ ਇਹਨੇ ਸਿਰਫ ਮੇਰੇ ਤੋਂ ਖਾਣ ਪੀਣ ਦੀ ਵਜ੍ਹਾ ਤੂੰ ਮੇਰੇ ਨਾਲ ਐਂ ਖਿਜਿਆ ਵਾ ਮੈਨੂੰ ਦੁਪਹਿਰੇ ਕਹਿੰਦਾ ਨਾਨ ਟਿੱਕੀ ਖਿਲਾ ਮੈਂ ਕਿੱਥੋਂ ਖਿਲਾ ਦਵਾਂ ਯਾਰ ਨਾਨ ਟਿੱਕੀ ਕੀ ਗੱਲ ਤੂੰ ਹਸਪਤਾਲ ਆਇਆ ਵਾ ਵੀ ਨਾ ਹਸਪਤਾਲ ਵਾਲੇ ਨਾਨ ਟਿੱਕੀ ਖਾ ਉਸਤਾਦ ਜੀ ਉਹ ਵੀ ਕਹਿਣ ਦਾ ਮਤਲਬ ਇਹ ਆ ਵੀ ਮੈਨੂੰ ਬਾਰ ਬਾਰ ਕੁਛ ਨਾ ਕੁਛ ਆਈਟਮ ਲਾਈ ਜਾਊਗਾ ਵੀ ਆਹ ਖਵਾ ਦੇ ਬਿਸਕੁਟ ਖਵਾ ਦੇ ਆਹ ਖਵਾ ਦੇ ਆ ਵੀ ਮੈਂ ਕਿੱਥੋਂ ਖਵਾ ਦਵਾਂ ਯਾਰ ਹੋਰ ਤੁਸੀਂ ਘਰੋਂ ਰੋਟੀ ਲੈ ਕੇ ਆਇਆ ਕਰ ਤਾਂ ਹੁਣ ਤੁਸੀਂ ਗੱਡੀ ਲੈ ਦਿੱਤੀ ਇਹਨੇ ਮੈਂ ਪਹਿਲਾਂ ਪੁੱਛਿਆ ਤੂੰ ਪਹੁੰਚਦਾ ਕਿੱਦਾਂ ਸੀ ਕਹਿੰਦਾ ਐਸ ਘੋੜੇ ਤੇ ਆਏ ਡਾ ਛੱਡਣ ਲਾਈ ਫਿਰਦਾ ਦੱਸੋ ਉੱਥੋਂ ਨਹੀਂ ਨਹੀਂ ਮੋਟਰਸਾਈਕਲ ਲੈ ਭਾਵੇਂ ਹੋਇਆ ਕਿ ਮੋਟਰਸਾਈਕਲ ਆਈ ਇੱਕ 20 ਮਾਡਲ ਮੋਟਰਸਾਈਕਲ ਲਈ ਉਹ ਮੈਂ ਇੰਬਲੀ ਨੂੰ ਦਿੱਤੀ ਇੰਬਲੀ ਵਾਲੀ ਗੱਡੀ ਤੇ ਕਿੰਨੇ ਪੈਸੇ ਲੱਗੇ 15,000 ਰੁਪਏ ਇੰਬਲੀ ਵਾਲੀ ਗੱਡੀ ਤੇ ਲਾ ਕੇ ਤੇ ਉਹ ਮੈਰ ਨੂੰ ਦਿੱਤੀ ਤੁਸੀਂ ਤਾਂ ਹੁਣ ਮਸਲਾ ਇਹ ਵਾ ਕਿ ਉਸਤਾਦ ਜੀ ਇੰਬਲੀ ਦੀ ਗੱਡੀ ਵੀ ਸਹੀ ਕਰਾ ਦਿਓ ਇੰਬਲੀ ਦਾ ਇਤਰਾਜ਼ ਆ ਕਿ ਇਹ ਭਾਂਡੇ ਅੰਦਰ ਪਏ ਹੁੰਦੇ ਨੇ ਨਾ ਤੇ ਉਮੈਰ ਇਹਨੇ ਮੈਨੂੰ ਵੀ ਕਿਹਾ ਕਿ ਉਮੈਰ ਭਾਈ ਤੁਸੀਂ ਭਾਂਡੇ ਜਾਂ ਇਹਨੂੰ ਕਿਹਾ ਵੀ ਚੁੱਕ ਲਿਆ ਕਰੋ ਉਮੈਰ ਸਾਹਿਬ ਅੰਦਰੋਂ ਲੰਘ ਕੇ ਤੇ ਫਿਰ ਆਏ ਨੇ ਤੇ ਬਾਹਰ ਇਹਨਾਂ ਨੇ ਸੀਗਲ ਲਾਇਆ ਤੇ ਬਾਹਰ ਨੂੰ ਇਮਲੀ ਭਾਈ ਫਿਰ ਮੈਨੂੰ ਕਹਿੰਦੇ ਸਾਰਿਆਂ ਨੂੰ ਕਹਿੰਦੇ ਯਾਰ ਫੈਸਲ ਭਾਈ ਇਹ ਵੇਲੋ ਮੈਂ ਇਹਨੂੰ ਕਿਹਾ ਮੈਰ ਨੂੰ ਭਾਂਡੇ ਨਹੀਂ ਚੁੱਕੇ ਲੀਗਲ ਪ੍ਰੋਬਲਮ ਇਹਦਾ ਹੈ ਵਾ ਕਿ ਉਸਤਾਦ ਜੀ ਕੰਮ ਉਸ ਤਰ੍ਹਾਂ ਨਹੀਂ ਕਰਦਾ ਜਿੱਦਾਂ ਇਮਲੀ ਭਾਈ ਕਹਿੰਦੇ ਨੇ ਉਸਤਾਦ ਜੀ ਇੱਕੋ ਹੀ ਫਰਿਸ਼ਤੇ 7-7 ਵਾਰੀ ਝਾੜੂ ਭਰਵਾਈ ਜਾਂਦਾ ਤੇ ਬੁਰਸ਼ਪੇਰ ਦੇ ਵੀ ਤੇਰਾ 40ਵਾਂ ਦਾ ਖਤਮ ਹੋਵਾਂ ਵੀ ਇਹਦੇ ਕੀ ਟੈਨਸ਼ਨ ਤੂੰ ਇਸ ਇੱਕ ਵਾਰੀ ਫੇਰ ਤਾਂ ਦਿੱਤਾ ਵਾ ਇੰਨੇ ਗਰੀਬ ਘਰ ਨਾਲ ਤੇਰਾ ਤੱਲਾ ਕਰ 25 ਰੁਪਏ ਦੀ ਲੁੱਡੋ ਲਿਆ ਕੇ ਮੁੜ ਕੇ 15 ਰੁਪਏ ਦੀ ਟੇਪ ਲਾ ਕੇ ਜੋੜ ਜੋੜ ਕੇ ਖੇਡਣ ਡਏ ਆ ਤੁਸੀਂ ਉਹ ਤੂੰ ਤੇ ਸ਼ਾਹ ਜਹਾਨ ਦਾ ਮੁੰਡਾ ਹਨ ਤੂੰ ਮੈਨੂੰ ਸਿਰਫ ਇਹ ਦੱਸ ਕਿ ਇੱਕ ਕੋਈ ਐਸਾ ਕੰਮ ਦੱਸ ਕੇ ਇਹਨੂੰ ਮੈਂ ਕਵਾਂ ਇਹ ਉੱਥੋਂ ਹਟ ਜਾਵੇ ਤੇ ਤੈਨੂੰ ਸਕੂਨ ਹੋ ਜਾਵੇ ਇਹ ਦਫ਼ਤਰੋਂ ਆਉਣਾ ਹਟ ਜਾਵੇ ਤੂੰ ਆਪਣਾ ਭਾਣਜਾ ਲਵਾਉਣਾ ਵਾ ਇੱਥੇ ਮੇਰੀ ਜਗ੍ਹਾ ਇਹ ਆਉਣਾ ਛੱਡ ਦੇਵੇ ਮੈਂ ਤੈਨੂੰ ਕੀ ਕਹਿਣਾ ਵਾ ਉਸਤਾਦ ਜੀ ਅਜੀਬ ਅਜੀਬ ਮੈਨੂੰ ਕੰਮ ਕਹਿੰਦਾ ਕੀ ਕੰਮ ਕੋਈ ਕੰਮ ਠਹਿਰ ਜਾ ਇੱਕ ਮਿੰਟ ਕੀ ਕਹਿੰਦਾ ਵਾ ਉਸਤਾਦ ਜੀ ਮੈਨੂੰ ਕਹਿੰਦਾ ਅਗਰਬੱਤੀਆਂ ਲੈ ਕੇ ਆ ਠੀਕ 40-50 ਰੁਪਏ ਦੀ ਅਗਰਬੱਤੀਆਂ ਲੈ ਆਵੇਂ ਤੇ ਤੈਨੂੰ ਕੀ ਮਸਲਾ ਹੋਣਾ ਅਗਰਬੱਤੀ ਇੱਕ ਸ਼ੈ ਵਾ ਅੱਛਾ ਵਾ ਤੁਸੀਂ ਅਗਰਬੱਤੀਆਂ ਮੈਨੂੰ ਕਹਿੰਦਾ ਲੈ ਕੇ ਆ ਗੇਟ ਦੇ ਉੱਤੇ ਬਾਹਰ ਲਾ ਦੇ ਬਾਹਰਲੇ ਗੇਟ ਤੇ ਲੋੜ ਦਾ ਕੀ ਬਾਹਰਲੇ ਗੇਟ ਤੇ ਕੀ ਲਾਉਂ ਸਾਜੀ ਮੈਂ ਚਾਹੁੰਦਾ ਵਾਂ ਕਿ ਲੋਕਾਂ ਨੂੰ ਪਤਾ ਲੱਗੇ ਤੋ ਖੁਸ਼ਬੂ ਆਣ ਨਹੀਂ ਵਾ ਨਿਜ਼ਾਮ ਉਹ ਪਤਾ ਕੀ ਬਾਹਰ ਖਾਲੀ ਪਲਾਟ ਆ ਉੱਥੇ ਨਾ ਕੂੜਾ ਛੂੜਾ ਵੀ ਸਿੱਟਦੇ ਆ ਲੋਕ ਉੱਥੋਂ ਸ਼ੈਵਾਂ ਹੀ ਅੰਦਰ ਨੂੰ ਆ ਜਾਣ ਕੋਈ ਅਗਰਬੱਤੀਆਂ ਦੀ ਵਜ੍ਹਾ ਤੋਂ ਉਹਦੇ ਦਿਲ ਚੋਂ ਨਾ ਕਿ ਜਿਹੜਾ ਬਾਹਰੋਂ ਆਵੇ ਨਾ ਉਹਨੂੰ ਮੇਰਾ ਅੱਛਾ ਸਮੈਲ ਫੀਲ ਹੋਵੇ ਉਹ ਠੀਕ ਹੈ ਉਸਤਾਦ ਜੀ ਉਹ ਰੂਮ ਸਪਰੇਅ ਲਿਆ ਕੇ ਰੱਖ ਲੈਣ ਜੇ ਇਹਨਾਂ ਨੂੰ ਬਹੁਤਾ ਹੀ ਅਹਿਸਾਸ ਹੋਇਆ ਇੱਕ ਮਿੰਟ ਉਹਨੂੰ ਪੁੱਛ ਰੂਮ ਸਪਰੇਅ ਕੀ ਹੁੰਦਾ ਦੱਸੇ ਰੂਮ ਸਪਰੇਅ ਜਿਹੜਾ ਤੁਹਾਡਾ ਸਿਆਣੇ ਨਹੀਂ ਪੀ
पकाने फलाक ला दे भी तेरी सालगिरह उत्थे केक कटना ना तेरा वाशरूम च पकाने लाउण दा की तल्ला यार इमली ऐ वी ते गल गलत है यार वाशरूम च पकाने का तो उस्ताद जी इक्को ही जगह ते मैनू बार बार कही जांदा इत्थे टाकी मारी जा इत्थे टाकी मारे भी तेरी दादी दी कवर आ उत्थे भी टाकी मारी जा फुल पाद वाले आ गए उत्थे भी यार जा हुण भाई बस बस हुण उहदे हां जी इहनां दा जवाब दिओ जी इन्हों का जवाब है ही नहीं जी वाशरूम च मैं सिर्फ इन्नी गल कही मैं वाशरूम चंगी तरह साफ कर दे टाकी मैं नहीं कहा कि एक जगह से मारी जा मैं जिते से चाह डुली भोरा चुला साफ कर दे टाकी मार दे टाकी नहीं मार दा जेब नू हाथ 40 बारी अगले दिन मार दिंदा है तो पूरी गल दसो ना उस्ताद जी सुबह तुहानू चाह मिली कैसी सी जबरदस्त उस जबरदस्त नहीं सीगी वो पूछो इन्होंने की किया उतो चाह मैं बनाने जो मैं कहता जबरदस्त को कहना जबरदस्त नहीं सी नहीं सी मामा जो मैं जो कहता उस्ताद जी तुहानू पता ही नहीं लगे तुहानू पता ही नहीं भी होया की विचली गल की है उस्ताद जी मैं चाह बनाने वा चाह उबली है चाह डुल गई इन्हें क्या तौलिए दे नाल सारी चाह चक चाह चक्की है कहना नचोड़ इन कप च वह नचोड़ के इन्हें उस्ताद जी तुहाडे अच्छा मैं कहां चाह चो किरक क्यों आ रही तेरा बेड़ा अगर मार रहे पीछे मार खिंच के तेरा बेड़ा गर्क तेरा तुसी ना अच्छा मैं कह रहा अच्छा जेनुइन मैं कह रहा जेनुइन मैं क्या पता नहीं कोई किरक वाली पत्ती है मैं क्या पता नहीं इन्होंने भी मारया मैं बिस्कुटां दा पैकेट लै गया मैं इंज करके खोलिया साइड तो सोहने ट्रे च रख के लिया इन्होंने की किया कहिंदे उरे फड़ा मैं बिस्कुटां दा पैकेट खोलदा हुण अंजान बंदे वांगू ऐ करके इन्हें पेंडू वांगू खोलिया सारे बिस्कुट बास्केट दे विच ਅਗੋ ਕਹਿੰਦੇ ਚੱਕਲਾ ਚੱਕਲਾ ਕੁਛ ਨਹੀਂ ਹੁੰਦਾ ਦਿਆ ਖੈਰ ਉਸਤਾਦ ਜੀ ਮੇਰੀ ਗੱਲ ਸੁਣੋ ਜਿਹੜੇ ਉਹ ਬਿਸਕੁਟ ਇੱਦਾਂ ਇਹਨੂੰ ਮੈਂ ਕਿਹਾ ਮੈਂ ਤੁਹਾਨੂੰ ਬਿਸਕੁਟ ਪਹੁੰਚਾ ਕੇ ਗਿਆ ਮੈਂ ਜਦੋਂ ਬਾਹਰ ਆਣ ਕੇ ਦੇਖਿਆ ਕਿਚਨ ਦੇ ਉਹ ਨੁੱਕਰ ਵਾਲੀ ਸਾਈਡ ਤੇ ਦੋਵੇਂ ਬਿਸਕੁਟ ਪੈਰਾਂ 'ਚ ਫਸਾ ਕੇ ਖਾਣ ਡਿਆ ਬੈਠ ਮੈਂ ਹੱਥੀ ਫੜਿਆ ਇਹਨੂੰ ਉਹ ਬਿੱਲੂ ਨਾ ਇਹ ਮੇਰੀ ਲੱਖ ਬੈਠੇ ਉਹ ਨਹੀਂ ਬਲੀ ਮੈਂ ਹੱਸਿਆ ਭਲਾ ਕਿਉਂ ਆ ਉਹ ਮੈਨੂੰ ਹਾਸਾ ਬੜਾ ਆਉਂਦਿਆ ਉਸਤਾਦ ਜੀ ਜਦੋਂ ਚਾਹ ਪੀਂਦੇ ਨਾ ਤੇ ਫਰੀਦ ਆਇਆ ਕਹਿੰਦਾ ਉਸਤਾਦ ਜੀ ਅੱਜ ਤੁਹਾਡਾ ਜੀ ਜੂਠ ਪੀਣਾ ਤੇ ਸਾਰੀ ਪੀ ਆਹੋ ਉਹ ਤਾਂ ਚੰਗਾ ਕਸਮ ਹੈ ਨਹੀਂ ਨਹੀਂ ਮੈਨੂੰ ਤਾਂ ਠੀਕ ਆ ਚਲੋ ਫਰੀਦ ਭਾਈ ਨੇ ਜੂਠ ਪੀਤਾ ਇਹ ਕੀ ਕਰਦੇ ਆ ਮੈਂ ਸੋਹਣਾ ਚਾਹ ਦਾ ਕੱਪ ਬਣਾਇਆ ਉਸਤਾਦ ਜੀ ਵਾਸਤੇ ਮੈਨੂੰ ਕਹਿੰਦੇ ਉਰੇ ਆ ਕਿੱਧਰ ਚੱਲਾਂ ਮੈਂ ਕਿਹਾ ਉਸਤਾਦ ਜੀ ਨੂੰ ਚਾਹ ਦੇਣ ਚੱਲਾਂ ਕਹਿੰਦਾ ਉਰੇ ਆ ਮਿੱਠਾ ਪਿੱਤੀ ਤੇ ਚੈੱਕ ਕਰ ਲੈਣ ਦੇ ਸੋਹਣੇ ਤਿੰਨ ਚਾਰ ਘੁੱਟ ਲਾ ਕੇ ਕਹਿੰਦਾ ਠੀਕ ਆ ਦੇ ਆ ਉਸਤਾਦ ਜੀ ਨੇ ਪੀ ਨਹੀਂ ਉਹ ਸਹੀ ਗੱਲ ਮੈਂ ਚੈੱਕ ਕਰਦਾ ਮੈਨੂੰ ਇੱਥੇ ਡਾਊਟ ਹੈਗਾ ਕੋਈ ਉਸਤਾਦ ਜੀ ਹਾਂ 100 ਸੱਜਣ 100 ਦੁਸ਼ਮਣ ਤੈਨੂੰ ਤਾਂ ਡਾਊਟ ਹੈਗਾ ਜੀ ਉਹਨਾਂ ਨੂੰ ਤੇਰੇ ਵਰਗਾ ਕਾਲਾ ਯਰਕਾਨ ਹੋ ਗਿਆ ਫੇਰ ਰਿਤਿਕ ਰੋਸ਼ਨ ਸਾਹਿਬ ਕੱਲ ਸ਼ਰਟ ਤਾਂ ਦੱਸ ਜਿਹੜੀ ਤੱਪਣੀ ਮਲਵਾਈ ਤੇ ਬਾਅਦ ਚ ਤੂੰ ਇਸਤਰੀ ਕਰਕੇ ਉਸਤਾਦ ਨੂੰ ਦੇਤੀ ਮਿੱਠਾ ਪਾਨ ਖਾਂਦਾ ਵਾ ਕਿੰਨੀਆਂ ਹੀ ਆਈਟਮਾਂ ਵਿੱਚ ਪਵਾ ਲੈਂਦਾ 30-40 ਆਈਟਮਾਂ ਮੈਨੂੰ ਕਹਿੰਦਾ ਉਹਨੂੰ ਕਹਿ ਚੂਨਾ ਹਲਕਾ ਲਾਉਣਾ ਸੁਪਾਰੀ ਨਰਮ ਠੀਕ ਆ ਚੀਨੀ ਵਾਲੀ ਪਾਦਮੀ ਵਿੱਚ ਧੂਪ ਪਾਦਮੀ ਵਿੱਚ ਖੁਸ਼ਬੋ ਪਾਦਮੀ ਵਿੱਚ ਸੌਂਫ ਪਾਦਮੀ ਇੱਕ ਅੰਦਲੀਪ ਸੁਪਾਰੀ ਸਟਾਲੀ ਨਾਲ ਉਹਦੇ ਵਿੱਚ ਇੱਕ ਫਨੂਸ ਸਟਾਲਵੀ ਨਾਲ ਉਹਦੇ ਵਿੱਚ ਉਹਨੂੰ ਕਹੀ ਥੋੜ੍ਹੀ ਜਿਹੀ ਸੌਂਫ ਪਾ ਦੇ ਨਾਲ ਉਹਨੂੰ ਕਹੀ ਥੋੜ੍ਹੀ ਜਿਹੀ ਉਹ ਨਹੀਂ ਹੁੰਦੀ ਗਚਕ ਜੀ ਟੈਬਲੇਟ ਉਹ ਪਾ ਦੇ ਮਲੱਠੀ ਪਾ ਦੇ ਇੱਡ ਦੇਖ ਜਿੰਨਾ ਸਮਾਨ ਇਹਨੇ ਪਾਨ ਦੇ ਵਿੱਚ ਪਵਾ ਲਿਆ ਉਸਤਾਦ ਜੀ ਉਹ ਮੁੰਡਾ ਮੈਨੂੰ ਐਂ ਕਰਕੇ ਚੁਕਾਉਂਦਾ ਪਾਨ ਫਿੱਟੇ ਨੂੰ ਯਾਰ ਕਿਹੜਾ ਵੀ ਅੱਗੋਂ ਮੈਨੂੰ ਕਹਿੰਦਾ ਥੋੜ੍ਹਾ ਕੱਥਾ ਲੈ ਤਾਂ ਲੈ ਕੇ ਆਈ ਪਾਨ ਲੈ ਕੇ ਆ ਰਿਹਾ ਕਰ ਦੁੰਮਣ ਵਾਲਾ ਦਾ ਪਾਨ ਦੋ ਪਾਨਾਂ ਦਾ ਇਹਨੇ ਮੈਨੂੰ ਕਹਿ ਦਿੱਤਾ ਦੋ ਪਾਨਾਂ ਦਾ ਵੀ ਦੋ ਪਾਨ ਮੁੰਡੇ ਨੇ ਮੈਂ ਕਰਕੇ ਮੈਂ ਬੋਰਾ ਮੋਢੇ ਤੇ ਰੱਖਿਆ ਤੇ ਮੈਂ ਪਾਨ ਲੈ ਕੇ ਆ ਰਿਹਾ ਚਿੰਗ ਚੀਜ ਲੈ ਕੇ ਆ ਰਿਹਾ ਜੇਮੂ ਯਾਰ ਤੇ ਬਾ ਕਹਿ ਰਿਹਾ ਭਾਜੀ ਤੁਹਾਡੇ ਪਾਨ ਆ ਗਏ ਦੋ ਪਾਨ ਕਿਹੜਾ ਤੂੰ ਰਕਸ਼ੇ ਚ ਮੇਰੇ ਭਰਾ ਲਿਆ ਚੂਨਾ ਮੈਨੂੰ ਕਹਿੰਦਾ ਚੂਨਾ ਕਹਿੰਦਾ ਜ਼ਿਆਦਾ ਲਿਆਈ ਮੈਂ ਕਿਹਾ ਕਿੰਨਾ ਕੁ ਦੱਸ ਦੇ ਮੈਨੂੰ ਉਹ ਬਾਲਟੀ ਦੇ ਦਿੱਤੀ ਉਹ ਚੂਨਾ ਕਰਨ ਵਾਲੀ ਬਾਲਟੀ ਨੂੰ ਤੇ ਨਾਲ ਜਾ ਕੇ ਸੋਹਣਾ ਆਪਣਾ ਵਿਹੜਾ ਵੀ ਕਰ ਲਿਆ ਯਾਰ ਕੀ ਗੱਲ ਕਰਦੇ ਆ ਯਾਰ ਇਮਲੀ ਅੱਛਾ ਮੇਰੀ ਗੱਲ ਸੁਣ ਯਾਰ ਮਜ਼ਾਕ ਤੋਂ ਇਲਾਵਾ ਗੱਲ ਇਹ ਇਮਲੀ ਸਾਹਿਬ ਕਿ ਇਹ ਤੁਹਾਡਾ ਛੋਟਾ ਭਰਾ ਵਾ ਤੁਸੀਂ ਇਹਨੂੰ ਛੋਟੇ ਭਰਾ ਵਾਂਗਰ ਰੱਖਣਾ ਮੇਰਾ ਛੋਟਾ ਭਰਾ ਤਾਂ ਮੇਰੇ ਅੱਗੇ ਨਹੀਂ ਬੋਲਦਾ ਇਹ ਤਾਂ ਮੇਰੇ ਅੱਗੇ ਪਿੱਛੇ ਬੋਲਦਾ ਨਹੀਂ ਉਹ ਨਹੀਂ ਮੇਰੇ ਉਹ ਯਾਰ ਉਹ ਅਦਬ ਦੇ ਨਾਲ ਮਾੜਾ ਮੋਟਾ ਬੋਲਦਾ ਮਜ਼ਾਕ ਕਰਦਾ ਲੇਕਿਨ ਦੇਖ ਤੂੰ ਵੀ ਨਾ ਬਿਲਕੁਲ ਬੰਦੇ ਦਾ ਪੁੱਤ ਬਣ ਜਾ
ਮੈਂ ਸਫਾਈ ਕਰ ਲਿਆ ਕਰਾਂਗਾ ਯਾਰ ਆ ਕੇ ਉਹ ਨਹੀਂ ਉਸਤਾਦ ਜੀ ਅੱਲਾ ਮਾਫ਼ ਯਾਰ ਜਨ ਗੱਲ ਮੁੱਕ ਗਈ ਵੱਡੇ ਕਹਿਣ ਦੇ ਬਸ ਚੁੱਪ ਕਰ ਜਾਓ ਚਲੋ ਜੀ ਉਸਤਾਦ ਜੀ ਮੈਂ ਓਏ ਮੈਨੂੰ ਮਾਰ ਲਓ ਜੀ ਤੰਦੂਰ ਬੰਤਾ ਸ਼ਰਮ ਵਾਲੀ ਗੱਲ ਆ ਜੇ ਵੱਡੇ ਕਰਨ ਸਫਾਈ ਸਾਡੇ ਕਿਹੜੀ ਸਵੇਰ ਆਇਆ ਵਾ ਮੈਨੂੰ ਕਹਿੰਦਾ ਯਾਰ ਮੈਂ ਨਾਸ਼ਤਾ ਨਹੀਂ ਘਰੋਂ ਕੀਤਾ ਮੈਂ ਕਿਹਾ ਤੇ ਫੇਰ ਹੁਣ ਕਹਿੰਦਾ ਜਾ ਫੇ ਉੱਥੋਂ ਜਾ ਕੇ ਨਾ ਨਾਨ ਹਲੀਮ ਲੈ ਕੇ ਆ ਮੈਂ ਕਿਹਾ ਮੇਰੇ ਕੋਲ ਤੇ ਯਾਰ ਕੋਈ ਪੈਸਾ ਨਹੀਂ ਹੈਗਾ ਇਹਨੇ ਆਪਣੀਆਂ ਇੰਜ ਕਰਕੇ ਸਾਰੀਆਂ ਜੇਬਾਂ ਜੁਬਾਂ ਫੋਲੀਆਂ ਤੇ ਇੱਕ 20 ਰੁਪਏ ਨਿਕਲੇ ਮੈਨੂੰ ਕਹਿੰਦਾ ਜਾ ਕੇ ਹੋਟਲ ਤੇ ਕਹੀਂ ਇੱਕ ਨਾਨ ਦੇ ਦੇ ਉੱਤੇ ਐਂ ਕਰਕੇ ਉਹ ਮਾਰ ਦਵੇਂ ਡੋਈ ਜੀ ਆਪ ਹੀ ਹਲੀਮ ਲੱਗ ਜੂ ਆਹ ਤੇ ਫਿਰ ਉਹ ਤਾਂ ਠੀਕ ਆ ਤੇ ਇਹ ਵੀ ਕਹਿਣੇ ਕਾਰ ਚਲਾ ਗਿਆ ਆਹੋ ਉਹਨੇ ਹਲੀਮ ਨਾਨ ਇਦਾਂ ਨਾਨ ਤੇ ਤਾਂ ਮਾਰੀ ਨਹੀਂ ਇਹਨੇ ਮਾਰੀਆਂ ਕਿ 20 ਅੱਛਾ ਯਾਰ ਹੁਣ ਤੂੰ ਮਿੰਬਲੀ ਕੀ ਕਹਿਣਾ ਸਾਜ ਮੈਂ ਇਹਨੂੰ ਮਾਫ ਕੀਤਾ ਇਹਨੂੰ ਕੁਦਰਤੀ ਤੌਰ ਤੇ ਮਾਫ ਕੀਤਾ ਕਸਮੇ ਮੇਰੇ ਵਾਲੋ ਭਾਵੇਂ ਇਹ ਮਰ ਜਾਏ ਇਹ ਜੀਵੇ ਮੈਂ ਇਹਦੀ ਲਾਸ਼ ਤੇ ਵੀ ਨਹੀਂ ਜਾਣਾ ਤੁਹਾਡੇ ਨਾਲ ਮੈਂ ਸੱਚੀ ਮੁੱਚੀ ਵਾਅਦਾ ਕਰਦਾ ਮੈਂ ਤੈਨੂੰ ਦਿਲੋਂ ਮਾਫ ਕੀਤਾ ਮੈਂ ਆਪਣੀ ਸਾਰੀ ਜਾਇਦਾਦ ਵੀ ਤੇਰੇ ਨਾਲ ਆਈ ਸਮਝ ਲਾ ਮੈਂ ਇਹ ਜਾਇਦਾਦ ਕਿਹੜੀ ਹੈ ਜਾਇਦਾਦ ਕਿਹੜੀ ਹੈ ਓਏ ਓਹੀ ਜਾਇਦਾਦ ਕਿਹੜੀ ਹੈ ਦੀ ਕਿੰਨੀ ਕਾ ਓਏ ਇੰਨੀ ਕੁ ਜਾਇਦਾਦ ਆ ਉਸਤਾਦ ਜੀ ਯਕੀਨ ਜਾਣੋ ਇੱਕ ਪੀਂਗ ਲੱਗੀ ਆ ਘਰ ਦੇ ਵਿੱਚ ਬਸ ਇੰਨੀ ਕੁ ਜਾਇਦਾਦ ਆ ਠੀਕ ਆ ਵੀ ਕਿੰਨੀ ਕੁ ਜਾਇਦਾਦ ਆ ਵੀ ਢਾਡੀ ਮੈਨੂੰ ਦੱਸਦਾ ਯਾਰ ਤੇਰੀ ਪਿੰਡ 'ਚ ਇੱਕ ਮਰਲਾ ਪੀਂਗਾਂ ਵਾਲੇ ਆ ਕਿਹੜਾ ਪੀਂਗਾਂ ਵਾਲੇ ਆ ਇਹ ਕਿਹੜੀ ਜਾਇਦਾਦ ਹੁੰਦੀ ਜਾਣਦੇ ਵੀ ਕਿਹੜੀ ਜਾਇਦਾਦ ਆ ਮੈਨੂੰ ਵੀ ਤੇ ਦੱਸ ਨਾ ਜਿੱਥੇ ਮੰਜੀਆਂ ਤੁਸੀਂ ਦੋ ਕਰਾਈਆਂ ਹੋਈਆਂ ਵਾ ਵੀ ਪੂਰੀ ਮੰਜੀ ਨਹੀਂ ਆਉਂਦੀ ਹੈਗੀ ਉੱਤੇ ਬਹਿ ਕੇ ਸਾਰਾ ਟੱਬਰ ਤੁਹਾਡਾ ਸੌਂਦਾ ਵਾ ਐਂ ਕਰਕੇ ਜਾਇਦਾਦ ਆ ਢਾਡੀ ਜਾਣਦੇ ਯਾਰ ਕੋਈ ਗੱਲ ਕਰਨ ਵਾਲੀ ਗੱਲ ਤੁਹਾਡੇ ਵੱਡਿਆਂ ਨੂੰ ਇਹ ਹੀ ਨੀ ਪਤਾ ਹੈਗਾ ਕਿ ਰੈੱਡ ਬੁੱਲ ਕਿਹਨੂੰ ਕਹਿੰਦੇ ਆ ਉਹਨਾਂ ਨੂੰ ਇਹ ਹੀ ਲੱਗਦਾ ਸਲਾਮਾਬਾਦ ਕੋਈ ਟਾਈਮ ਜਾਂਦਾ ਤੂੰ ਕਹਿੰਦੇ ਆ ਜਾਇਦਾਦ ਇੰਨੇ ਕੁ ਮਾੜੇ ਹੋ ਤੁਸੀਂ ਤੁਹਾਡੇ ਵੱਡੇ ਹਜੇ ਤੱਕ ਠੀਪੇ ਥੁੱਕ ਲਾ ਕੇ ਗਿਣਦੇ ਜਾਇਦਾਦ ਆ ਢਾਡੀ ਹੈ ਰਜਾਈਆਂ ਢਾਡੇ ਘਰ ਦੇ ਵਿੱਚ ਰੂਹ ਇੰਜ ਜਿਵੇਂ ਕਿਤੇ ਕਿਤੇ ਬੱਦਲ ਆਇਆ ਹੁੰਦਾ ਜਾਇਦਾਦ ਆ ਢਾਡੀ ਜਾਣਦੇ ਯਾਰ ਤੁਹਾਡੇ ਘਰ ਪੱਖਾ ਨਹੀਂ ਲੱਗਾ ਸਾਰੀ ਰਾਤ ਤੁਸੀਂ ਗਿੱਲੇ ਖੇਸ ਕਰਕੇ ਨਿਆਣਿਆਂ ਨੂੰ ਉੱਤੇ ਦੇ ਕੇ ਸਵਾ ਦਿੰਦੇ ਗਰਮੀਆਂ ਦੇ ਵਿੱਚ ਜਾਇਦਾਦ ਦਾ ਢਾਡੀ ਭਾਈ ਸਹੀ ਆ ਇਸ ਤੋਂ ਬਾਅਦ ਤੁਹਾਡੇ ਦਾਦੇ ਹੁਣਾਂ ਦਾ ਤਾਂ ਵਨ ਟਨ ਏਸੀ ਦਾ ਨਾਮ ਆ ਨਾ ਤੁਹਾਡਾ ਦਾਦਾ ਚਿੱਲਰ ਏਸੀ ਲੱਗਾ ਅਲਹਮਦੁਲਿਲਾ ਫੇ ਤੁਹਾਡੇ ਨੂੰ ਤਿੰਨ ਵਾਲਾ ਪੱਖਾ ਕਹਿੰਦੇ ਆ ਹੈ ਤਿੰਨ ਵਾਲਾ ਪੱਖੜਾ ਚੱਲਦਾ ਵਾ ਕਿਨੂੰ ਫੇ ਇਹਨਾਂ ਦੇ ਨੂੰ ਹੈ ਤੁਹਾਡੇ ਘਰ ਤਾਂ ਮਾਸ਼ਾਅੱਲਾ ਸੁਬਾ ਨਾਸ਼ਤਾ ਆਂਡਾ ਡੱਬੋ ਰੋਟੀ ਚੱਲਣ ਡਿਆ ਹੁੰਦਾ ਸਾਰੇ ਪੜ੍ਹੇ ਲਿਖੇ ਆ ਮਰੇ ਤੁਹਾਡੇ ਘਰ ਦਾ ਪਰੌਠਾ ਇੰਨਾ ਸੇਕ ਵਾਲਾ ਪੱਕਦਾ ਜਿਹੜਾ ਕੋਈ ਹਿਸਾਬ ਨਹੀਂ ਪਾਪੜ ਵਰਗਾ ਕਰਕੇ ਚਾਹ ਨਾ ਭੇਪੇ ਖਾਣ ਡਏ ਹੁੰਦੇ ਸਾਰੇ ਤੁਸੀਂ ਮਰੇ ਤੂੰ ਵੀ ਗੱਲਾਂ ਕਰਨ ਡਿਆ ਵਾ ਤੁਹਾਡੇ ਜਿੱਦਣ ਮੁਕੰਮਲ ਤੌਰ ਤੇ ਹਾਂਡੀ ਪੱਕਦੀ ਉਹਨੂੰ ਨਾਲ ਢੋਲ ਵੱਜਣ ਡਿਆ ਹੁੰਦਾ ਕਿ ਲੈ ਵੀ ਇਹਨਾਂ ਦੀ ਹਾਂਡੀ ਪੱਕ ਗਈ ਆ ਮਰੇ ਤੂੰ ਵੀ ਗੱਲਾਂ ਕਰਨ ਡਿਆ ਮੈਨੂੰ ਤੂੰ ਪੜਦਾ ਦੱਸਣ ਡਿਆ ਮੈਂ ਤੇਰੇ ਆਪਣਾ ਵਾਸ਼ਰੂਮ ਤੂੰ ਦੇਖਿਆ ਘਰ ਰੰਗ ਵਾਲੀ ਬਾਲਟੀ ਪਈ ਆ ਅੰਦਰ ਉਸੇ ਵਾਸ਼ਰੂਮ ਚ ਮੂੰਹ ਧੋਣ ਡਏ ਉਸ ਤਰ੍ਹਾਂ ਤੁਸੀਂ ਪੂਰਾ ਜਿਸਮ ਧੋਣ ਡਏ ਤੂੰ ਵੀ ਗੱਲਾਂ ਕਰਨ ਡਿਆ ਤੁਹਾਡੇ ਤਾਂ ਤੂੰ ਮੈਨੂੰ ਕਹਿਣ ਡਿਆ ਵਾ ਤੁਹਾਡੇ ਵਾਸ਼ਰੂਮ ਚ ਕੱਖ ਵੀ ਨਹੀਂ ਹੈਗਾ ਦੰਦਾਂ ਵਾਲਾ ਬੁਰਸ਼ ਵਾ ਇੱਕ ਜਿਹੜਾ ਕੰਨਾਂ ਚ ਵੀ ਫੇਰਨ ਡਏ ਤੁਸੀਂ ਉਹਨੇ ਕਰਫਲਾਈ ਜਾਣ ਡਿਆ ਸਿਆਣੇ ਤੇਰੇ ਕਰਫ ਮਰੇ ਉਸੇ ਕੌਲੀ ਦੇ ਵਿੱਚ ਰੰਗ ਭੇਤਾ ਹੁੰਦਾ ਉਹ ਚ ਛੋਰਾ ਪਾ ਕੇ ਖਾਣ ਡਿਆ ਉਹਦੇ ਪੇਟੇ ਤੂੰ ਮੈਨੂੰ ਵੀ ਗੱਲਾਂ ਕਰਨ ਡਿਆ ਬਜ਼ੁਰਗ ਦੇਖੇ ਸਿਆਣੇ ਆਪਣੇ ਨਹਾਉਣ ਵਾਲਾ ਡੱਬੇ ਵਰਗਾ ਮੂੰਹ ਆ ਉਹਨਾਂ ਦਾ ਬਸੰਤ ਵਾਲੇ ਤੇ ਤੁਸੀਂ ਸਾਰੇ ਭਰਾ ਉੱਠ ਕੇ ਨਵੇਂ ਸੂਟ ਪਾ ਕੇ ਫਿਰਨ ਡਿਆ ਉਹਨੇ ਏਡੇ ਦਾ ਬੇਵਕੂਫ ਆ ਤੁਸੀਂ ਰਜਾਈ ਦੇਖ ਲੋ ਵਿੱਚ ਬੱਦਲ ਆਉਣੇ ਤੁਹਾਡੀ ਰਜਾਈ ਦੇ ਵਿੱਚ ਜਿਹੜੇ ਤਹਿਵਾਂ ਲੱਗੀਆਂ ਨਾ ਰੂਹਾਂ ਦੀਆਂ ਮੈਨੂੰ ਪਤਾ ਨਿਆਣੇ ਲਪੇਟ ਕੇ ਰਜਾਈ ਚ ਫੇਰ ਉੱਤੇ ਲੈ ਕੇ ਸੌਂਦੇ ਤੁਸੀਂ ਉਹ ਚਸ ਰੂਹ ਹੈ ਹੀ ਨਹੀਂ ਤੂੰ ਵੀ ਗੱਲਾਂ ਕਰਨ ਡਿਆ ਬਸ ਕਰਿਆ ਕਰ ਜਾਇਦਾਦ ਉਸਤਾਦ ਜੀ ਨੇ ਕੁੱਤਾ ਰੱਖਿਆ ਕੁੱਤਾ ਇਹਦੇ ਨਾਲ ਲੜਨ ਦਿਆ ਕਹਿੰਦਾ ਯਾਰ ਜੇ ਤੂੰ ਮੈਨੂੰ ਕੁਛ ਪਾਉਣਾ ਨਹੀਂ ਮੈਨੂੰ ਕੰਮ ਤੇ ਹੀ ਲਵਾ ਦੇ ਆਹੋ ਦੱਸ ਤਲਵਾਰ ਜਾਇ ਦਫ਼ਤਰ ਹੁਣ ਆਇਆ ਨਹੀਂ ਤੂੰ ਸਹੀ ਆਉਣ ਨਹੀਂ ਡਿਆ ਤੂੰ ਹੁਣ ਕਢਾ ਗਿਆ ਆਪਣਾ ਭਾਣ ਜਾ ਵੀ ਤੇ ਉਹਨੂੰ ਫਿਰਦਾ ਹੀ ਆ ਅੱਲਾ ਨੇ ਕਿੱਡੀ ਸੋਹਣੀ ਆ ਕੁੱਤੇ ਨੂੰ ਗੱਡੀ ਵੀ ਮਿਲ ਗਈ ਤੇਰੀਆਂ ਤਾਂ ਲੱਗੀ ਆ ਮੌਜਾਂ ਰੋਡ ਪ੍ਰਿੰਸ ਕੁੱਤਾ ਹੋਰ ਅੱਲਾ ਕੋਲੋਂ ਕੀ ਚਾਹੀਦਾ ਖੱਜਲ ਹੁੰਦਾ ਹੁੰਦਾ ਸੀ ਤੂੰ ਹੁਣ ਰੋਡ ਤੇ ਤੈਅ ਬਹੁ ਬਹੁ ਕਰਦਾ ਆਉਣ ਡਿਆ ਕੈਸਾ ਕੁੱਤਾ ਪੈਟਰੋਲ ਵੀ ਪਵਾ ਰਿਹਾ ਯਾਰ ਨਾ ਯਾਰ ਏਦਾਂ ਦੇ ਲਫ਼ਜ਼ ਨਾ ਉਸਤਾਦ ਜੀ ਡੀ ਗ੍ਰੇਡ ਲਫ਼ਜ਼ ਬੋਲਦਾ ਇਹਦੀ ਬੋਲੀ ਦੇ ਵਿੱਚ ਨਾ ਕੋਈ ਮਿਠਾਸ ਨਹੀਂ ਹੈਗੀ ਸਪੇਰਾ ਟੈਪ ਆ ਇਹ ਸਪੇਰਾ ਟੈਪ ਨਾ ਜਿਹੜੇ ਸਪੇਰਿਆਂ ਦੇ ਨਿਆਣੇ ਦੇ ਪੋੜਾ ਚੂਸਣ ਦਾ ਆਹੋ ਆਹੋ ਉਹ ਨਿਆਣੇ ਆ ਇਹ ਸਪੇਰਿਆਂ ਦੇ ਨਿਆਣੇ ਹੁੰਦੇ ਆ ਹਕੀਮ ਹੁੰਦੇ ਵਿੱਚੋਂ ਉਹਨਾਂ ਦੇ ਕਿਸੇ ਪੋੜਾ ਚੂਸਣ ਹਾਂ ਬਜ਼ੁਰਗ ਇਹਨਾਂ ਦੇ ਕਰਦੇ ਲੋ ਜੀ ਆਹ ਹੀ ਰੋਲਾ ਸਾਰੀ ਧੜੀ ਇਹਨਾਂ ਦਾ ਯਾਰ ਨਾ ਬਜ਼ੁਰਗਾਂ ਨੂੰ ਕੁਛ ਨਾ ਕਹੀਂ ਜੋ ਵੀ ਸੀ ਬਜ਼ੁਰਗ ਕੀ ਸੀ ਉਹਦੇ ਵੀ ਉਹ ਕੀ ਕਰਦੇ ਸੀ ਬਜ਼ੁਰਗ ਤੁਸੀਂ ਪੁੱਛਣ ਦੇ ਉਹਨੂੰ ਵੈਸੇ ਹੀ ਕਹਿ ਦੋ ਕਿ ਕਰ ਲਵੇ ਬਜ਼ੁਰਗ ਕੀ ਕਰਦੇ ਸੀ ਉਹਨੇ ਦੱਸਣਾ ਹੀ ਹੈ ਫਿਰ ਹੈਰੋ ਬੇ ਟੈਮੇਜਨੇਟਰ ਸਾਡੀ ਗੱਲ ਚ ਬੜੀ ਛੇਤੀ ਹਿੱਸਾ ਲੈਣਾ ਸਮਝ ਨਹੀਂ ਆਉਂਦੀ ਝਲਾਣੀ ਜਿੱਡਾ ਜਿਸਮ ਆ ਤੇਰਾ ਜਿਹ ਚ ਪਾਥੀਆਂ ਰੱਖਦੇ ਬੰਦੇ ਲੱਖ ਡੇਢ ਲੱਖ ਪਾਥੀ ਆ ਜਾਂਦੇ ਓਏ ਭਾਈ ਮੇਰੀ ਗੱਲ ਸੁਣੋ ਪੌਣੇ ਚ ਦਾਦਾ ਲਵੇਟਿਆ ਹੁੰਦਾ ਮੈਨੂੰ ਤਾਂ ਦੱਸ ਦੇ ਕਿਹੜੀ ਜਾਇਦਾਦ ਆ ਤੇਰੀ ਕਿਹੜੀ ਜਾਇਦਾਦ ਆ ਉਹ ਥੱਲੇਲੀ ਜੇਬ ਚ ਪਰੋਠਾ ਪਾਇਆ ਹੁੰਦਾ ਕਿਹੜੀ ਜਾਇਦਾਦ ਆ ਹਾਂਜੀ ਕਦੋਂ ਪੌਣੇ ਚ ਦਾਦਾ ਲਵੇਟਿਆ ਹੁੰਦਾ ਸੋਹਣੀ ਸੀ ਗੱਲ ਹਾਂਜੀ ਅਠਿਆ ਜਦੋਂ ਗਮਲਾ ਟੁੱਟ ਲਵੇ ਚੱਲ ਠੀਕ ਚੱਲ ਚੱਲ ਅੱਛਾ ਰੰਬਾ ਟਾਇਪ
ਗੱਲ ਨੂੰ ਸੁਣਦਾ ਨੀ ਤੂੰ, ਤੇਰੇ ਵਰਗੇ ਟੀਨੇ ਹੁੰਦੇ ਆ ਜਿੰਨਾ ਐਨਟੀਐਮ ਨੀ ਸਹੀ ਆਉਣ ਡਿਆ ਹੁੰਦਾ ਤੇ ਉਹ ਸਟੋਟੀ ਪਾਈ ਹੁੰਦੀ ਆ। ਮੈਨੂੰ ਗੱਲਾਂ ਤੇਰੇ ਤੇ ਬਹੁਤ ਆਉਣ ਡੀਆਂ ਪਰ ਮੈਨੂੰ ਨਾ ਸਾਰ ਨੇ ਮਜਬੂਰ। ਨਹੀਂ ਨਹੀਂ ਯਾਰ ਲੜਨਾ ਨਹੀਂ, ਪਤਾ ਕੀ ਸੁਲਾ ਚ ਕੁਛ ਨੀ ਪਿਆ, ਮੈਂ ਤੁਹਾਨੂੰ ਸਹੀ ਦੱਸਾਂ। ਨਹੀਂ ਸਾਜੀ ਮੈਂ ਆਪ ਇਹੀ ਚਾਹੁੰਦਾ ਸੁਣਾ ਦਾ ਮੂੰਹ ਕਾਲਾ ਹੁੰਦਾ। ਹਾਂਜੀ ਸੁਣਾ ਦਾ ਮੂੰਹ ਕਾਲਾ ਤੇ ਆਪਸ ਚ ਲੜ ਲੁੜ ਕੇ ਰਹੋ। ਹਾਂ ਸਹੀ ਗੱਲ, ਇੱਕ ਦੂਸਰੇ ਨੂੰ ਭਾਈ ਹੋਏ ਕਹੋ ਹੋਏ ਸੁਣੋ। ਹਾਂ ਸਹੀ ਗੱਲ, ਤੋਏ ਤੋਏ ਕਰੋ ਇੱਕ ਦੂਜੇ ਦੀ। ਨਹੀਂ ਸਹੀ ਗੱਲ, ਅਸੀਂ ਜਿਸ ਅਦਾਰੇ ਦੇ ਵਿੱਚ ਕੰਮ ਕਰਦੇ ਸਾਨੂੰ ਅਦਬ ਆਉਣਾ ਚਾਹੀਦਾ ਵਾ, ਅਦਬ ਨਹੀਂ ਹੈ। ਓਏ ਸ਼ੁਕਰ ਕਰ ਤੈਨੂੰ ਐਸਾ ਅਦਾਰੇ ਦਾ ਨਾਮ ਆ ਗਿਆ, ਅਦਾਰਾ ਕਹਿਣਾ ਹੋ ਗਿਆ। ਠੀਕ ਆ, ਪਰਸੋਂ ਹਨੇਰੀ ਆਈ ਹੈ ਉਸਤਾਦ ਜੀ, ਇਹਨਾਂ ਦਾ ਗੇਟ ਨਾਲ ਦਿਆਂ ਦੀ ਛੱਤ ਤੋਂ ਲੱਭਾ ਜਾ ਕੇ ਜਾਇਦਾਦ ਕਹਿੰਦਾ ਸਾਡੀ, ਕਹਿੰਦੇ ਨਾਲ ਦੇ ਦੀ ਛੱਤੋਂ ਗੇਟ ਲੱਭਾ। ਪਰਦਾ ਲਾਇਆ ਨਾ, ਪਰਦਾ ਲਾਇਆ, ਲੱਠੇ ਦਾ ਗੇਟ ਬਣਵਾਇਆ ਹੋਇਆ ਇਹਨਾਂ ਨੇ। ਸੁਬਾ ਸੁਬਾ ਉੱਠ ਕੇ ਬੁੱਢੀ ਨੂੰ ਕਹਿਣ ਜਾਂਦਾ ਗੇਟ ਇਸਤਰੀ ਕਰਦੇ ਬਾਹਰ ਟੰਗਣਾ। ਠੀਕ ਆ, ਉਹੀ ਗੇਟ ਇਹ ਧੋਤੀ ਬਾਲ ਕੇ ਨਹਾ ਲੈਂਦਾ ਵਾ, ਨਹਿਰ ਤੇ ਜਾਂਦਾ, ਉਹੀ ਗੇਟ ਰਾਤ ਨੂੰ ਉੱਤੇ ਲੈ ਕੇ ਸੋ ਜਾਂਦਾ, ਰੋਟੀ ਚੱਲਣ ਦੇ ਚੱਲੀ ਜਾਣ ਦੇ ਕਿਹੜੇ ਗੇਟ ਵਾਲੀਆਂ ਗੱਲਾਂ ਬਣਦੀਆਂ ਠੰਡੀਆਂ ਜਿਹੜੀਆਂ ਇਹ ਕਰਨ ਡਿਆ ਬੇਟਾ। ਤੂੰ ਇਹ ਅਦਾਰਾ ਇਹ ਉਸਤਾਦ ਨੂੰ ਚਾਹ ਰਿਹਾ ਸਨ 2025 ਤੱਕ ਚੱਲੇ, ਤੂੰ 24 ਹੀ ਬੰਦ ਕਰਾ ਦੇ। ਤੇਰੇ ਵਰਗੇ ਬੰਦੇ ਤਾਂ ਮਰੇ ਘਰ ਟਾਈਮ ਨਾ ਆਏ ਤੇ ਕਿਸੇ ਦਾ ਪੈਰ ਮੇਤ ਹੋ ਜਾਂਦਾ। ਮੈਨੂੰ ਸਵੇਰੇ ਕਹਿੰਦਾ ਮੈਂ ਬੜਾ ਪਰੇਸ਼ਾਨ ਆ, ਮੈਂ ਬੜੀ ਟੈਨਸ਼ਨ, ਫਿਰ ਮੈਂ ਤੇ ਚਪੇੜਾ ਮਾਰੀ ਫਰੈਸ਼ ਹੋ ਗਿਆ। ਸਾਰੇ ਉਸਤਾਦ ਜੀ ਤੁਸੀਂ ਦੋਵਾਂ ਚਲੋ ਉੱਠੋ, ਦੋਵੇਂ ਇੱਕ ਦੋ ਚਲੋ ਉੱਠੋ, ਚਲੋ ਇੱਕ ਦੂਜੇ ਦੇ ਲਾਨ ਤਾਂ ਪਾਓ, ਚਲੋ ਹੱਥੋਂ ਵੱਖੀ ਹੋਵੋ। ਚਲੋ ਨਹੀਂ ਮੈਨੂੰ ਕਹਿੰਦਾ ਯਾਰ ਮੈਂ ਬੜਾ ਪਰੇਸ਼ਾਨ ਆ, ਬੜੀ ਟੈਨਸ਼ਨ ਚ। ਮੈਂ ਕਿਹਾ ਕੀ ਹੋਇਆ? ਕਹਿੰਦਾ ਯਾਰ ਮਹਿੰਗਾਈ ਬੜੀ ਹੋ ਗਈ ਆ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦਾ ਯਾਰ ਮੇਰਾ ਦਾਦਾ ਮਰ ਗਿਆ, 7 ਟੀਨ ਘਿਓ ਦੇ ਲੱਗ ਗਏ। ਮੈਂ ਕਿਹਾ ਕੀ ਗੱਲ? ਦਾਦਾ ਤਲ ਕੇ ਦਫਨਾਇਆ ਸੀ ਤੁਸੀਂ? 7 ਟੀਨ ਘਿਓ ਦੇ ਲੱਗ ਗਏ ਤੁਹਾਡੇ? ਓਏ ਰੇਲਵੇ ਕਲੋਨੀ ਦੇ ਬਾਂਦਰ, ਗੱਲ ਪੂਰੀ ਸੁਣਿਆ ਕਰ। ਓ ਯਾਰ ਤੂੰ ਖਿਆਲੀ ਮੂੰਹ ਆ ਤੇਰਾ, ਪੈਸਾ ਓਏ ਮੇਰੀ ਗੱਲ ਸੁਣ ਲੈ ਸਰਦਾਰ ਦੇ ਗਵਿੰਦੇ, ਤੁਹਾਡੀ ਮੈਂ ਦੇਖੀ ਆ ਪ੍ਰਾਪਰਟੀ ਜਿੰਨੀ ਕੁ ਤੂੰ ਇੱਥੇ ਦੱਸਣ ਆ ਨਾ ਕਿ ਬੜੀਆਂ ਪ੍ਰਾਪਰਟੀਆਂ ਜ਼ਮੀਨਾਂ ਇਹ ਵੋ, ਮੈਨੂੰ ਸਾਰਾ ਹੀ ਪਤਾ ਵਾ। ਠੀਕ ਆ, ਜੂਸ ਦੇ ਡੱਬੇ ਜਿੱਦਾਂ ਤੁਹਾਡਾ ਕਮਰਾ ਵਾ, ਕਿਹਦਾ ਜੂਸ ਦੇ ਡੱਬੇ ਜਿੰਨਾ ਸਾਜ ਇਹ ਚਿੱਬਾਂ ਦੇ ਆਲੂ ਵਰਜਣ ਮੁੜ ਜਾ ਮੁੜ ਜਿਹਦਾ ਹੁੰਦਾ ਵਾ ਆਲੂ ਵਰਜਣ, ਆਹੋ ਚਿੱਬਾਂ ਦਾ। ਇਹ ਸੁਲਾ ਨੀ ਹੋਣੀ ਜੀ, ਹਾਂ ਇੱਕ ਬਰਾਦਰੀ ਦੀ ਲੜਾਈ ਪੈ ਗਈ ਆ। ਤੁਸੀਂ ਕੰਮ ਵੰਡ ਲਓ ਤਾਂ ਤੁਸੀਂ ਇਨਸਾਫ ਕਰ ਦਿਓ ਜੋ ਕਰਨਾ। ਲਓ ਜੀ ਨਾਜ਼ਰੀਨ, ਆ ਪ੍ਰੋਗਰਾਮ ਅਜੀਬ ਜਿਹਾ ਸੀ ਅੱਜ, ਲੇਕਿਨ ਬੜੀ ਅੱਛੀਆਂ ਗੱਲਾਂ ਕੀਤੀਆਂ ਇਹਨੇ, ਬੜੀ ਅੱਛੀ ਗੱਲ ਕੀਤੀ। ਕਹਿੰਦਾ ਹੈਲੋ ਚਾਰੇ ਅਰਕ ਸਾਹਿਬ, ਨਾਜ਼ਰੀਨ ਬਹੁਤ ਖਿਆਲ ਮਜ਼ਬੂਰ ਨਾ ਮੈਨੂੰ ਕਰੇ ਕਿ ਮੈਨੂੰ ਇਹਨੇ ਹੁਣ 32 ਛੁਰੀਆਂ ਦੀ ਗੱਲ ਕੀਤੀ ਨਾ, ਸਹੀ ਆਖਰੀ ਗੱਲ ਆ ਮੇਰੀ। ਇਹਨੂੰ ਇਹ ਦੱਸ ਦਿਓ ਕਿ ਮੈਨੂੰ ਨਾ ਮਜਬੂਰ ਕਰੇ ਕਿ ਮੈਂ ਇੱਥੇ ਯੂਸੀ ਬਣ ਕੇ, ਮੈਂ ਮਿੰਟੋ ਪਹਿਲੇ ਤੇਰਾ ਯੂਸੀ ਕੱਢ ਦੇਣਾ, ਤੂੰ ਮੈਨੂੰ ਜਾਣਦਾ ਨੀ ਹਜੇ ਚੰਗੀ ਤਰ੍ਹਾਂ ਸਹੀ। ਮੈਂ ਯਾਰ ਉਹ ਸਿਰ ਕਿਹੜਾ ਤੂੰ ਆਪਣੇ ਤਰੀਕੇ ਨਾਲ ਮਾਰਨਾ, ਕੀ ਮਾਰਨਾ ਆਪਣੇ ਚਪੇੜ ਮਾਰ ਕੇ ਵਿਖਾ ਨਹੀਂ ਜੇ ਪਿਓ ਉਹਨਾਂ ਦੇ ਹੱਥ ਲਾ ਕੇ ਵਿਖਾ ਇਹਨੂੰ। ਉਸਤਾਦ ਜੀ ਇੱਕ ਮਿੰਟ ਜ਼ਰਾ, ਉਹਨੇ ਕਿਹਾ ਮੈਂ ਚਪੇੜ ਮਾਰ ਦੇਣੀ ਆ, ਮਾਰਦੀ ਚਪੇੜ ਇਹਨੇ। ਚੱਲ ਮਾਮਾ ਮੈਨੂੰ ਉੱਥੇ ਛੱਡ ਗਿਆ, ਇੱਥੇ ਆ ਜਾਓ ਤੁਸੀਂ ਉਸਤਾਦ ਜੀ। ਬਸ ਠੀਕ ਹੈ, ਚੱਲ ਚੱਲ ਇੱਧਰ ਚਲੋ ਚੱਲ ਓਏ ਉਰੇ ਆ ਇੱਕ ਮਿੰਟ। ਨਹੀਂ ਐਡੀ ਵੀ ਗੱਲ ਨਹੀਂ ਉਸਤਾਦ ਜੀ, ਉਹਨੂੰ ਕੋ ਪਿਓ ਦਾ ਤੇ ਹੱਥ ਲਾ ਕੇ ਵਿਖਾਵੇ ਮਾਰ ਦੋ ਕਰ ਦੇ। ਲਓ ਜੀ ਨਾਜ਼ਰੀਨ ਆਪਣਾ ਬਹੁਤ ਖਿਆਲ ਰੱਖਣਾ, ਤੇ ਉਹ ਨਾ ਉਹ ਇਹ ਜਿਹੜੀ ਜਿਹੜੀ ਗੱਲ ਹੁੰਦੀ ਨਾ ਇਸ ਦਾਇਰੇ ਦੇ ਵਿੱਚ, ਇਹਦੇ ਵਿੱਚ ਹੀ ਹੁੰਦੀ ਹੈ, ਇਹਦੇ ਵਿੱਚ ਹੀ ਰਹਿਣ ਦਿਆ ਕਰੋ, ਇਹਦੇ ਵਿੱਚ ਹੀ ਸਮਝਿਆ ਕਰੋ, ਇਸ ਤੋਂ ਬਾਹਰ ਕੋਈ ਗੱਲ ਨਹੀਂ ਜਾਂਦੀ। ਜੋ ਕੁਛ ਹੁੰਦਾ ਨਾ ਉਹ ਸਿਰਫ ਤੁਹਾਨੂੰ ਇੰਟਰਟੇਨ ਕਰਨ ਵਾਸਤੇ, ਤੇ ਅਸੀਂ ਆਪਣੇ ਆਪ ਨੂੰ ਇੰਟਰਟੇਨ ਕਰਨ ਵਾਸਤੇ ਕਰੀਦਾ ਵਾ। ਕੋਈ ਵੀ ਗੱਲ ਕਿਤੇ ਵੀ ਲੱਗੇ ਤੇ ਉਹਨੂੰ ਇਸ ਤੋਂ ਬਾਹਰ ਨਹੀਂ ਸੋਚਣਾ, ਇਹਦੇ ਅੰਦਰ ਸੋਚ ਕੇ ਜਦੋਂ ਖਤਮ ਹੋਵੇ ਇੱਥੇ ਖਤਮ ਕਰ ਦੇਣਾ। ਆਪਣਾ ਬਹੁਤ ਖਿਆਲ ਰੱਖਣਾ, ਥੈਂਕ ਯੂ, ਲਵ ਯੂ, ਹੱਸਦੇ ਮੁਸਕਰਾਉਂਦੇ ਰਹੋ, ਪਾਕਿਸਤਾਨ ਜ਼ਿੰਦਾਬਾਦ।